ਸਲੋਕ ਮਹਲਾ ਦੂਜਾ। ਜਿਨ ਵਡਿਆਈ ਤੇਰੇ ਨਾਮ ਕੀ, ਤੇਰਤੇ ਮਨ ਬਾਹਿ, ਨਾਨਕ ਅੰਮ੍ਰਿਤ ਏਕ ਹੈ, ਦੂਜਾ ਅੰਮ੍ਰਿਤ ਨਾਹਿ, ਨਾਨਕ ਅੰਮ੍ਰਿਤ ਮਨੈ ਮਾਹੇ, ਪਾਈਐ ਗੁਰ ਪ੍ਰਸਾਦ, ਤਿਨੀ ਪੀਤਾ ਰੰਗ ਸਿਉਂ, ਜਿਨ ਕੋ ਲਿਖਿਆ ਆਦ, ਤਿਨੀ ਪੀਤਾ ਰੰਗ ਸਿਉਂ, ਜਿਨ ਕੋ ਲਿਖਿਆ ਆਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਸਵਾਰੀ ਸਾਧ ਸੰਗਤ ਜੀਓ, ਅਕਾਲ ਪੁਰਖ ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ, ਸਤਿਗੁਰਾਂ ਦੀ ਅੰਮ੍ਰਿਤਮਈ ਪਾਵਨ ਬਾਣੀ ਦੀ ਵਿਚਾਰ ਦੇ ਨਾਲ ਸਾਂਝ ਬਣਾਉਣ ਦਾ ਆਪਾਂ ਸਭਨਾਂ ਨੂੰ ਇਹ ਸਮਾਂ ਬਖਸ਼ਿਸ਼ ਰੂਪ ਵਿੱਚ ਪ੍ਰਾਪਤ ਹੋਇਆ ਹੈ। ਧੰਨ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਪਾਵਨ ਸਲੋਕ ਆਪ ਜੀ ਨੇ ਦਾਸ ਪਾਸੋਂ ਸ਼ਰਵਣ ਕੀਤਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪੰਨਾ ਨੰਬਰ 1238 ਉੱਪਰ ਸਾਰੰਗ ਕੀ ਵਾਰ ਮਹੱਲਾ ਚੌਥਾ ਦੇ ਸਿਰਲੇਖ ਹੇਠ ਇਸ ਵਾਰ ਦੀ 4 ਨੰਬਰ ਪੌੜੀ ਦੇ ਨਾਲ ਇਹ ਪਹਿਲਾ ਸਲੋਕ ਹੈ। ਇਸ ਚੌਥੀ ਪੌੜੀ ਦੇ ਨਾਲ 2 ਸਲੋਕ ਨੇ, ਦੋਵੇਂ ਹੀ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਉਚਾਰਨ ਕੀਤੇ ਹੋਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਭੱਟ ਕਲਸਾਰ ਸਾਹਿਬ ਜੀ ਨੇ ਬੜੇ ਸੁੰਦਰ ਬਚਨ ਫਰਮਾਏ ਹਨ। ਉਹਨਾਂ ਨੇ ਇੱਕ ਬੜੀ ਬੇਸ਼ਕੀਮਤੀ ਉਦਾਹਰਣ ਸਾਡੇ ਸਨਮੁਖ ਰੱਖੀ ਹੈ। ਉਹ ਲਿਖਦੇ ਨੇ, ਗੁਰੂ ਦਾ ਸ਼ਬਦ, ਗੁਰੂ ਦਾ ਉਪਦੇਸ਼ ਜੇ ਮਨੁੱਖ ਦੀ ਸੁਰਤ ਵਿੱਚ ਵਸ ਜਾਏ ਤਾਂ ਮਨੁੱਖ ਦੀ ਕੀਮਤ ਬਣ ਜਾਂਦੀ ਹੈ, ਮਨੁੱਖ ਦੇ ਜੀਵਨ ਦੀ ਕੀਮਤ ਬਣਨ ਸਦਕਾ ਉਸ ਦੀ ਕਦਰ ਹੋਣੀ ਆਰੰਭ ਹੋ ਜਾਂਦੀ ਹੈ। ਉਹਨਾਂ ਨੇ ਐਸੀ ਉਦਾਹਰਣ ਵਰਤਦਿਆਂ ਹੋਇਆਂ ਜ਼ਿਕਰ ਕੀਤਾ, ਕਹਿੰਦੇ, ਕੱਚੋਂ ਕੰਚਨ ਪਇਓ ਸ਼ਬਦ ਗੁਰ ਸ਼ਰਵਣੈ ਸੁਣਿਓ। ਸਾਡੇ ਘਰ ਵਿੱਚ ਕੱਚ ਦਾ ਕੋਈ ਬਰਤਨ ਹੈ, ਬਰਤਨ ਨੂੰ ਤਰੇੜ ਵੀ ਆ ਜਾਏ, ਉਹ ਥੋੜਾ ਜਿਹਾ ਕ੍ਰੈਕ ਹੋ ਜਾਏ ਤਾਂ ਅਸੀਂ ਉਸ ਨੂੰ ਚੁੱਕ ਕੇ ਬਾਹਰ ਸੁੱਟ ਦਿੰਦੇ ਹਾਂ, ਉਸ ਨੂੰ ਵਰਤੋਂ ਵਿੱਚ ਨਹੀਂ ਲਿਆਉਂਦੇ, ਸਾਂਭਣਾ ਤੇ ਬਹੁਤ ਦੂਰ ਦੀ ਗੱਲ ਹੈ। ਸਾਡੇ ਘਰ ਵਿੱਚ ਸੋਨੇ ਦਾ ਗਹਿਣਾ ਹੋਵੇ, ਜਿਸ ਦੇ ਭਾਵੇਂ 10-15-20 ਟੁਕੜੇ ਵੀ ਹੋ ਜਾਣ, ਅਸੀਂ ਉਸ ਦੇ ਟੁਕੜੇ ਹੋਣ ਸਦਕਾ, ਉਹਦੇ ਟੁੱਟਣ ਸਦਕਾ ਕਦੇ ਉਸ ਨੂੰ ਬਾਹਰ ਨਹੀਂ ਸੁੱਟਦੇ, ਉਸ ਨੂੰ ਫਾਲਤੂ ਜਾਂ ਵਾਧੂ ਜਾਣ ਕੇ ਘਰ ਤੋਂ ਬਾਹਰ ਨਹੀਂ ਕਰ ਦਿੰਦੇ, ਬਲਕਿ ਉਹਨੂੰ ਬੰਨ ਕੇ ਸੰਭਾਲ ਕੇ ਰੱਖ ਲਿਆ ਜਾਂਦਾ ਹੈ। ਆਪਾਂ ਸਾਰੇ ਜਾਣਦੇ ਹਾਂ ਵੀ ਕੱਚ ਬੜੀ ਸਸਤੀ ਚੀਜ਼ ਹੈ ਤੇ ਸੋਨਾ ਕੰਚਨ ਬਹੁਤ ਮਹਿੰਗੀ ਚੀਜ਼ ਹੈ। ਉਸ ਮਹਿੰਗੀ ਚੀਜ਼ ਦੇ ਟੁਕੜੇ ਹੋਣ ਦੇ ਬਾਵਜੂਦ ਵੀ ਉਸ ਨੂੰ ਸਾਂਭ ਕੇ ਰੱਖ ਲਿਆ ਗਿਆ। ਹੋਰ ਵੇਖੋ, ਬਹੁਤ ਸਾਰੇ ਗਹਿਣੇ ਇੱਕ ਛੋਟੇ ਜਿਹੇ ਡੱਬੇ ਦੇ ਵਿੱਚ ਪਾ ਕੇ ਰੱਖੇ ਹੋਣ ਤਾਂ ਅਸੀਂ ਉਹਨਾਂ ਗਹਿਣਿਆਂ ਦਾ ਸਦਕਾ ਉਸ ਡੱਬੇ ਦੀ ਵੀ ਸਾਂਭ ਸੰਭਾਲ ਨਾਲ ਹੀ ਕਰਨੀ ਸ਼ੁਰੂ ਕਰ ਦਿੰਦੇ ਹਾਂ, ਕਿਉਂਕਿ ਉਹਦੇ ਵਿੱਚ ਪਈ ਹੋਈ ਵਸਤੂ ਬੜੀ ਕੀਮਤੀ ਹੈ, ਬੜੀ ਅਮੋਲਕ ਹੈ। ਐਸੀ ਉਦਾਹਰਣ ਦੇ ਨਾਲ ਅਸੀਂ ਇਸ ਪੱਖ ਨੂੰ ਜਾਣਨਾ ਹੈ ਕਿ ਜਿੱਥੇ ਨਾਮ ਗੁਣਾਂ ਦੀ ਬਹੁਤ ਵੱਡੀ ਕਦਰੋ ਕੀਮਤ ਹੈ, ਪਰ ਜਿੱਥੇ ਇਹ ਗੁਣ ਵਸ ਜਾਣ, ਜਿਸ ਹਿਰਦੇ ਦੇ ਵਿੱਚ ਇਹਨਾਂ ਗੁਣਾਂ ਦਾ ਵਾਸ ਹੋ ਜਾਏ, ਉਸ ਮਨੁੱਖ ਦੇ ਜੀਵਨ ਦੀ ਕਦਰੋ ਕੀਮਤ ਵੀ ਨਾਲ ਹੀ ਬਣ ਜਾਂਦੀ ਹੈ। ਜਿਵੇਂ ਕਿਸੇ ਦਰਖਤ ਨੂੰ ਮਿੱਠੇ ਫਲ ਲੱਗਦੇ ਨੇ ਤੇ ਉਹਨਾਂ ਸੋਹਣੇ ਮਿੱਠੇ ਸਵਾਦਲੇ ਫਲਾਂ ਦੇ ਕਾਰਨ ਉਸ ਦਰਖਤ ਦੀ ਸੇਵਾ ਸੰਭਾਲ ਵੀ ਲੋੜ ਤੋਂ ਵੱਧ ਕੀਤੀ ਜਾਂਦੀ ਹੈ।
ਜਿਸ ਦਰਖਤ ਨੂੰ ਕੋਈ ਫਲ ਨਾ ਲੱਗਦਾ ਹੋਵੇ। ਹੁਣ ਸਿੰਬਲ ਦੇ ਰੁੱਖ ਦੀ ਉਦਾਹਰਣ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਗੁਰੂ ਨਾਨਕ ਮਹਾਰਾਜ ਨੇ ਆਸਾ ਦੀ ਵਾਰ ਵਿੱਚ ਦਿੰਦਿਆਂ ਹੋਇਆਂ ਕਿਹਾ, ਕਹਿਣ ਲੱਗੇ, ਸਿੰਬਲ ਦਾ ਰੁੱਖ ਬਹੁਤ ਵੱਡਾ ਹੁੰਦਾ ਹੈ, ਬਹੁਤ ਉੱਚਾ ਚਲਿਆ ਜਾਂਦਾ ਹੈ। ਸਿੰਬਲ ਦੇ ਰੁੱਖ ਨੂੰ ਫੁੱਲ ਵੀ ਲੱਗਦੇ ਨੇ, ਫਲ ਵੀ ਲੱਗਦੇ ਨੇ, ਪਰ ਉਹਦੇ ਫੁੱਲ ਤੇ ਫਲ ਦੋਵੇਂ ਹੀ ਬਕ ਬਕੇ ਕੌੜੇ ਤੇ ਬੇਸਵਾਦੇ ਹੁੰਦੇ ਨੇ। ਪੰਛੀ ਆਸ ਕਰਕੇ ਆਉਂਦੇ ਨੇ ਪਰ ਨਿਰਾਸ਼ੇ ਹੋ ਕੇ ਦੂਰ ਪਰਤ ਜਾਂਦੇ ਨੇ। ਉਸ ਦੇ ਆਕਾਰ ਕਰਕੇ, ਉਸ ਦੇ ਫੁੱਲਾਂ ਕਰਕੇ, ਉਸ ਦੇ ਫਲਾਂ ਕਰਕੇ ਪੰਛੀਆਂ ਨੇ ਆਸ ਉਮੀਦ ਕੀਤੀ ਵੀ ਇੱਥੇ ਸਾਨੂੰ ਛਾਂ ਵੀ ਮਿਲੇਗੀ, ਇੱਥੇ ਸਾਨੂੰ ਬੈਠਣ ਵਾਸਤੇ ਜਗ੍ਹਾ ਵੀ ਮਿਲੇਗੀ, ਖਾਣ ਵਾਸਤੇ ਫੁੱਲ ਤੇ ਫਲ ਵੀ ਮੌਜੂਦ ਨੇ। ਪਰ ਜੋ ਗੁਣ ਉਹਦੇ ਫੁੱਲਾਂ ਵਿੱਚ ਜਾਂ ਫਲਾਂ ਵਿੱਚ ਚਾਹੀਦਾ ਸੀ ਉਹ ਮੌਜੂਦ ਨਹੀਂ। ਉਹਦੇ ਇਵਜ਼ ਵਿੱਚ ਇੱਕ ਛੋਟਾ ਜਿਹਾ ਪੌਦਾ ਹੈ ਜਿਸ ਨੂੰ ਬੜੇ ਫਲ ਲੱਗਦੇ ਨੇ, ਮਿੱਠੇ ਸਵਾਦਲੇ ਫਲ, ਉਸ ਸਿੰਬਲ ਦੇ ਰੁੱਖ ਵਰਗਾ ਵੱਡੇ ਆਕਾਰ ਦਾ ਨਹੀਂ, ਪਰ ਉਸ ਛੋਟੇ ਪੌਦੇ ਦੀ ਵੀ ਬਹੁਤ ਜ਼ਿਆਦਾ ਕਦਰ ਕੀਤੀ ਜਾਂਦੀ ਹੈ ਕਿਉਂਕਿ ਉਹ ਫਲ ਦੇਣ ਵਾਲਾ ਹੈ। ਇੱਕ ਜ਼ਿਮੀਂਦਾਰ ਪਸ਼ੂ ਪਾਲਕ ਆਪਣੇ ਘਰ ਵਿੱਚ ਪਸ਼ੂਆਂ ਨੂੰ ਪਾਲਦਾ ਹੈ, ਉਹਨਾਂ ਦੀ ਸੰਭਾਲ ਕਰਦਾ ਹੈ, ਤੇ ਜਿਹੜਾ ਪਸ਼ੂ ਦੁੱਧ ਦੇਣ ਵਾਲਾ ਹੈ, ਉਹਦੇ ਕੰਮ ਆਉਣ ਵਾਲਾ ਹੈ, ਉਸ ਨੂੰ ਸਭ ਤੋਂ ਵੱਧ ਖੁਰਾਕ ਪਾਉਂਦਾ ਹੈ, ਤੇ ਦੂਸਰੇ ਪਸ਼ੂ ਨੂੰ ਨਾ ਮਾਲੂਮ ਥੋੜੇ ਜਿਹੇ ਕੇਵਲ ਉਹਦੇ ਗੁਜ਼ਾਰੇ ਜੋਗੇ ਹੀ ਉਸ ਨੂੰ ਪੱਠੇ ਜਾਂ ਚਾਰਾ ਪਾ ਕੇ ਕੇਵਲ ਤੇ ਕੇਵਲ ਉਹਨੂੰ ਪਲਣ ਵਾਸਤੇ, ਉਹਨੂੰ ਜਿਉਂਦਿਆਂ ਰੱਖਣ ਵਾਸਤੇ ਕੇਵਲ ਉਹਦੀ ਓਨੀ ਕੁ ਸੰਭਾਲ ਕਰਦਾ ਹੈ। ਇਹ ਸਾਰੀਆਂ ਉਦਾਹਰਨਾਂ ਮੈਂ ਇਸ ਕਰਕੇ ਸਾਂਝੀਆਂ ਕੀਤੀਆਂ ਨੇ, ਜਿਸ ਚੀਜ਼ ਵਿੱਚੋਂ ਕੋਈ ਗੁਣ, ਕੋਈ ਉਪਕਾਰ, ਕਿਸੇ ਚੀਜ਼ ਦੀ ਪ੍ਰਾਪਤੀ ਹੁੰਦੀ ਹੋਵੇ, ਮਨੁੱਖ ਉਸ ਵੱਲ ਸੁਚੱਜੇ ਤਰੀਕੇ ਨਾਲ ਧਿਆਨ ਦਿੰਦਾ ਹੈ, ਉਹਦੀ ਕੇਅਰ ਕਰਦਾ ਹੈ, ਉਹਦੀ ਦੇਖਭਾਲ ਕਰਦਾ ਹੈ ਤੇ ਉਹਦਾ ਆਦਰ, ਉਹਦੀ ਕਦਰ ਕਰਦਾ ਹੈ। ਪਰ ਜਿਹੜੀ ਚੀਜ਼ ਮਨੁੱਖ ਨੂੰ ਫਾਇਦਾ ਨਾ ਦਿੰਦੀ ਹੋਵੇ, ਲਾਭ ਨਾ ਦਿੰਦੀ ਹੋਵੇ, ਉਸ ਵੱਲੋਂ ਮਨੁੱਖ ਦਾ ਧਿਆਨ ਹੌਲੀ ਹੌਲੀ ਹਟਣਾ ਸ਼ੁਰੂ ਹੋ ਜਾਂਦਾ ਹੈ। ਅਸੀਂ ਸਾਰੇ ਹੀ ਸਮਾਜ ਵਿੱਚ ਰਹਿਣ ਵਾਲੇ ਲੋਕ ਹਾਂ, ਰਿਸ਼ਤੇਦਾਰੀਆਂ, ਸਾਕ ਸੰਬੰਧ ਨਿਭਾਉਣ ਵਾਲੇ ਲੋਕ ਹਾਂ, ਕਦੇ ਧਿਆਨ ਦੇ ਕੇ ਵੇਖਣਾ, ਐਸਾ ਰਿਸ਼ਤੇਦਾਰ ਜਿਸ ਦੀ ਬੋਲੀ ਚੰਗੀ ਨਾ ਹੋਵੇ, ਜਿਸ ਦਾ ਕੰਮ ਚੰਗਾ ਨਾ ਹੋਵੇ, ਜਿਸ ਦਾ ਕਿਰਦਾਰ ਚੰਗਾ ਨਾ ਹੋਵੇ ਤੇ ਜਿਹਦਾ ਵਿਹਾਰ ਵੀ ਮਾੜਾ ਹੋਵੇ, ਹੌਲੀ ਹੌਲੀ ਸਾਰੇ ਰਿਸ਼ਤੇਦਾਰਾਂ ਦੇ ਵਿੱਚ ਐਸੇ ਮਨੁੱਖ ਦਾ ਆਦਰ, ਸਤਿਕਾਰ ਤੇ ਕਦਰ ਘਟਣੀ ਸ਼ੁਰੂ ਹੋ ਜਾਂਦੀ ਹੈ, ਤੇ ਉਹ ਵੀ ਵਕਤ ਆ ਜਾਂਦਾ ਹੈ ਉਹਦੇ ਫਿੱਕੇ ਵਿਹਾਰ, ਮਾੜੇ ਆਚਰਣ, ਮਾੜੀ ਬੋਲੀ ਤੇ ਮਾੜੇ ਕਰਮਾਂ ਕਰਕੇ ਸਾਰੇ ਰਿਸ਼ਤੇਦਾਰ ਉਸ ਨੂੰ ਬੁਲਾਉਣ ਤੋਂ, ਬੋਲਣ ਤੋਂ, ਮਿਲਣ ਵਰਤਣ ਤੋਂ ਵੀ ਕਿਨਾਰਾ ਕਰਨ ਲੱਗ ਜਾਂਦੇ ਨੇ। ਔਰ ਐਸਾ ਮਨੁੱਖ ਜਿਹੜਾ ਹਰ ਇੱਕ ਦਾ ਮਦਦਗਾਰ ਹੋਵੇ, ਚੰਗੇ ਵਿਹਾਰ ਵਾਲਾ ਹੋਵੇ, ਚੰਗੇ ਆਚਰਣ ਵਾਲਾ ਹੋਵੇ, ਚੰਗੀ ਬੋਲ ਬਾਣੀ ਵਾਲਾ ਹੋਵੇ, ਜਿਹੜੇ ਚੰਗੇ ਰਿਸ਼ਤਿਆਂ ਲਈ ਜਿਹੜੇ ਗੁਣ ਕਿਸੇ ਮਨੁੱਖ ਵਿੱਚ ਚਾਹੀਦੇ ਨੇ, ਉਹ ਸਾਰੇ ਉਸ ਮਨੁੱਖ ਦੇ ਵਿੱਚ ਹੋਣ ਤਾਂ ਸੁਭਾਵਕ ਹੈ ਦੂਰ ਦਰਾਜ ਤੱਕ ਉਸ ਵਿਅਕਤੀ ਦੀ ਰਿਸ਼ਤੇਦਾਰਾਂ ਵਿੱਚ, ਸਾਕ ਸੰਬੰਧਾਂ ਵਿੱਚ, ਪਰਿਵਾਰਾਂ ਵਿੱਚ, ਸਮਾਜ ਵਿੱਚ ਸ਼ੋਭਾ ਹੁੰਦੀ ਹੈ, ਵਡਿਆਈ ਹੁੰਦੀ ਹੈ। ਹੈਨ ਦੋਵੇਂ ਹੀ ਪੰਜਾਂ ਤੱਤਾਂ ਦੇ ਪੁਤਲੇ, ਦੋਵੇਂ ਹੀ ਇਨਸਾਨ ਨੇ, ਦੋਵੇਂ ਹੀ ਇਸ ਧਰਤੀ ਤੇ ਜੀ ਰਹੇ ਨੇ, ਪਰ ਇੱਕ ਮਨੁੱਖ ਦੇ ਅੰਦਰ ਦੇ ਅਵਗੁਣਾ ਕਰਕੇ ਉਸ ਨੂੰ ਦੁਰਕਾਰਿਆ ਗਿਆ ਤੇ ਦੂਸਰੇ ਮਨੁੱਖ ਦੇ ਅੰਦਰ ਦੇ ਗੁਣਾ ਕਰਕੇ ਉਸ ਨੂੰ ਸਤਿਕਾਰ ਤੇ ਆਦਰ ਮਿਲਿਆ। ਹਰ ਕੋਈ ਮਨੁੱਖ ਉਹਦੇ ਨਾਲ ਦੋਸਤੀ ਪਾਉਣਾ ਚਾਹੁੰਦਾ ਹੈ, ਉਹਦਾ ਸਾਥ ਮਾਣ ਕੇ ਖੁਸ਼ ਹੁੰਦਾ ਹੈ, ਉਹਦੀ ਸੰਗਤ ਵਿੱਚ ਬੈਠ ਕੇ ਤਸੱਲੀ ਮਹਿਸੂਸ ਕਰਦਾ ਹੈ। ਚੰਦਨ ਦਾ ਬੂਟਾ ਬਹੁਤ ਛੋਟਾ ਹੁੰਦਾ ਹੈ, ਇਸ ਨੂੰ ਗੁਰਬਾਣੀ ਦੇ ਵਿੱਚ 52 ਚੰਦਨ ਕਰਕੇ ਲਿਖਿਆ ਹੈ, ਅੰਦਾਜ਼ਨ ਉਹ 52 ਕੁੰਗਲਾਂ ਉਸ ਨੂੰ ਉੱਚਾ ਮੰਨਿਆ ਜਾਂਦਾ, ਯਾਨੀ ਕਿ ਬੜੇ ਮਧਰੇ ਕੱਦ ਦਾ, ਛੋਟੀ ਹਾਈਟ ਦਾ। ਹੁਣ ਵੇਖੋ ਉਹ ਛੋਟਾ ਜਿਹਾ ਪੌਦਾ ਬਹੁਤ ਸਾਰੇ ਗੁਣਾਂ ਦੇ ਨਾਲ ਭਰਪੂਰ ਹੈ, ਉਸ ਦੇ ਅੰਦਰੋਂ ਅਥਾਹ ਸੁਗੰਧੀ ਆਉਂਦੀ ਹੈ, ਉਸ ਦੀ ਤਾਸੀਰ ਠੰਡੀ ਹੈ, ਵੈਦ ਦਵਾਈਆਂ ਬਣਾਉਣ ਲਈ, ਸੈਂਟ ਇਤਰ ਫਲੇਲ ਬਣਾਉਣ ਲਈ, ਹੋਰ ਕਈ ਧਾਰਮਿਕ ਅਸਥਾਨਾਂ ਤੇ ਉਸ ਦੀ ਲੱਕੜੀ ਦੀ ਵਰਤੋਂ ਕੀਤੀ ਜਾਂਦੀ ਹੈ,
ਇੰਨੇ ਜ਼ਿਆਦਾ ਗੁਣ ਉਸ ਛੋਟੇ ਜਿਹੇ ਪੌਦੇ ਵਿੱਚ ਹੋਣ ਸਦਕਾ ਉਹ ਛੋਟਾ ਜਿਹਾ ਪੌਦਾ ਇੰਨੀ ਜ਼ਿਆਦਾ ਕਦਰੋ ਕੀਮਤ ਰੱਖਦਾ ਹੈ। ਸਾਰੇ ਲੋਕ ਉਸ ਦੀ ਲੱਕੜ ਹਾਸਲ ਕਰਨ ਦੀ ਇੱਛਾ ਰੱਖਦੇ ਨੇ। ਬਾਂਸ ਦਾ ਰੁੱਖ ਬਹੁਤ ਉੱਚਾ ਹੁੰਦਾ ਹੈ, ਪਰ ਉਹ ਅੰਦਰੋਂ ਪੋਲਾ ਤੇ ਬਾਹਰੋਂ ਚੀੜਾ ਹੁੰਦਾ ਹੈ, ਕਠੋਰ ਹੁੰਦਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਬਾਂਸ ਦੀ ਉਦਾਹਰਣ ਵੀ ਦਿੱਤੀ ਗਈ ਤੇ ਚੰਦਨ ਦੀ ਉਦਾਹਰਣ ਵੀ ਦਿੱਤੀ ਗਈ ਤੇ ਸਤਿਗੁਰੂ ਜੀ ਨੇ ਨੇਕ ਪੁਰਖਾਂ ਨੂੰ ਚੰਦਨ ਵਰਗੇ ਆਖਿਆ। ਕਹਿਣ ਲੱਗੇ ਭਾਵੇਂ ਉਹਨਾਂ ਦੇ ਕੋਲ ਗਰੀਬੀ ਜਾਂ ਗੁਰਬਤ ਹੋਵੇ, ਭਾਵੇਂ ਉਹਨਾਂ ਕੋਲ ਬਹੁਤੀ ਉੱਚੀ ਪਦਵੀ ਨਾ ਹੋਵੇ ਤੇ ਭਾਵੇਂ ਉਹ ਮਨੁੱਖਾਂ ਦੀ ਬਰਾਦਰੀ ਜਿਸ ਨੂੰ ਸਮਾਜ ਮਾਨਤਾ ਦਿੰਦਾ ਹੈ, ਸਮਾਜ ਜਿਨ੍ਹਾਂ ਝੰਝਟਾਂ ਵਿੱਚ ਫਸਿਆ ਹੁੰਦਾ ਹੈ, ਉਹ ਵੀ ਭਾਵੇਂ ਬਰਾਦਰੀ ਕਰਕੇ ਵੀ ਉਹ ਨੀਵੇਂ ਹੋਣ, ਦੁਰਕਾਰ ਦਿੱਤੇ ਜਾਣ, ਪਰ ਉਹਨਾਂ ਦੇ ਗੁਣ ਇੰਨੇ ਪ੍ਰਬਲ ਹੁੰਦੇ ਨੇ ਕਿ ਉਹ ਸੰਸਾਰ ਨੂੰ ਆਪਣੇ ਗੁਣਾਂ ਦੀ ਠੰਡਕ ਵੰਡਦੇ ਨੇ। ਉਹਨਾਂ ਦੇ ਗੁਣਾਂ ਦੀ ਖੁਸ਼ਬੋ ਦੂਰ ਦੂਰ ਤੱਕ ਫੈਲਦੀ ਹੈ ਤੇ ਸੰਸਾਰ ਉਹਨਾਂ ਦੇ ਸਾਹਮਣੇ ਝੁਕਦਾ ਹੈ। ਯਥਾ ਭਗਤ ਰਵਿਦਾਸ ਜੀ ਨੇ ਆਪਣੇ ਸ਼ਬਦ ਵਿੱਚ ਕਿਹਾ, ਵਿਪਰ ਪ੍ਰਧਾਨ ਤੇ ਕਰੈ ਡੰਡੋਤ ਤੇਰੇ ਨਾਮ ਸ਼ਰਣਾਏ ਰਵਿਦਾਸ ਦਾਸਾ। ਭਗਤ ਜੀ ਆਖਦੇ ਨੇ ਜਿਨ੍ਹਾਂ ਮਨੁੱਖਾਂ ਤੱਕ ਮੇਰੇ ਚੰਗੇ ਗੁਣਾਂ ਦਾ ਪ੍ਰਭਾਵ ਪਹੁੰਚਿਆ, ਉਹ ਵੀ ਆ ਕੇ ਮੇਰੇ ਗੁਣਾਂ ਸਦਕਾ ਮੇਰਾ ਆਦਰ ਕਰਨ ਲੱਗੇ, ਉਹ ਵੀ ਮੇਰੇ ਕਦਮਾਂ ਤੇ ਝੁਕ ਗਏ, ਜਿਨ੍ਹਾਂ ਨੂੰ ਇਸ ਗੱਲ ਦੀ ਸਾਰ ਸੀ ਕਿ ਗੁਣ ਉੱਚਾ ਕਿਰਦਾਰ ਸਚਿਆਰਾ ਜੀਵਨ ਭਗਤੀ ਭਾਵ ਕੀ ਹੁੰਦਾ ਹੈ। ਗੁਰੂ ਪਾਤਸ਼ਾਹ ਨੇ ਬਾਣੀ ਦੇ ਵਿੱਚ ਫਰਮਾਇਆ ਹੈ, ਕਦਰ ਉਸੇ ਚੀਜ਼ ਦੀ ਪੈਂਦੀ ਹੈ ਜਿਸ ਦੀ ਕੋਈ ਕੀਮਤ ਹੋਵੇ। ਕੀਮਤ ਵਾਲੀਆਂ ਚੀਜ਼ਾਂ, ਗੁਣਾਂ ਵਾਲੀਆਂ ਚੀਜ਼ਾਂ, ਕੁਆਲਿਟੀ ਵਾਲੀਆਂ ਚੀਜ਼ਾਂ ਹੀ ਆਪਣੀ ਕਦਰ ਬਣਾਉਂਦੀਆਂ ਨੇ ਤੇ ਜ਼ਮਾਨਾ ਉਹਨਾਂ ਨੂੰ ਸਾਂਭਦਾ ਹੈ। ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦਾ ਆਪਾਂ ਪਾਵਨ ਵਾਕ ਪੜਿਆ ਹੈ, ਜਿਨ ਵਡਿਆਈ ਤੇਰੇ ਨਾਮ ਕੀ ਤੇ ਰਤੇ ਮਨ ਮਾਹੇ। ਇੱਕ ਮਨੁੱਖ ਉਹ ਹੈ ਜਿਸ ਨੂੰ ਉਸਦੀ ਪਦਵੀ ਕਰਕੇ ਜਾਣਿਆ ਜਾਂਦਾ ਹੈ। ਜਿੰਨਾ ਚਿਰ ਉਹਦੇ ਕੋਲ ਪਦਵੀ ਰਵੇ, ਉੱਚੀ ਪੋਸਟ ਰਵੇ, ਉਹਨਾਂ ਚਿਰ ਆਲੇ ਦੁਆਲੇ ਉਹਦੇ ਲੋਕਾਂ ਦਾ ਝੁਰਮਟ ਜੁੜਿਆ ਰਹਿੰਦਾ ਹੈ। ਲੋਕ ਉਸ ਨੂੰ ਸਲਾਮਾਂ ਕਰਦੇ ਨੇ, ਸਤਿਕਾਰ ਦਿੰਦੇ ਨੇ, ਪਰ ਜਿਉਂ ਹੀ ਉਸਦੇ ਕੋਲੋਂ ਪਦਵੀ ਖੁੱਸ ਜਾਏ, ਉਹ ਪੋਸਟ ਉਹਦੇ ਹੱਥੋਂ ਚੱਲੀ ਜਾਏ, ਉਸ ਪਦਵੀ ਤੋਂ ਲੈ ਕੇ ਉਹ ਜਨ ਸਧਾਰਨ ਵਿੱਚ ਰਲ ਜਾਂਦਾ ਹੈ ਤੇ ਫਿਰ ਉਹੋ ਜਿਹਾ ਆਦਰ, ਉਹੋ ਜਿਹਾ ਮਾਣ, ਉਹੋ ਜਿਹਾ ਸਨਮਾਨ ਉਹਦੇ ਹਿੱਸੇ ਵਿੱਚ ਨਹੀਂ ਆਉਂਦਾ, ਕਿਉਂਕਿ ਸਨਮਾਨ ਉਸ ਪਦਵੀ ਕਰਕੇ ਸੀ, ਉਸ ਜਗ੍ਹਾ ਕਰਕੇ ਸੀ। ਲੋਕਾਂ ਨੂੰ ਉਸ ਪਦਵੀ ਤੇ ਬੈਠਣ ਵਾਲੇ ਮਨੁੱਖ ਨਾਲ ਕੰਮ ਹੁੰਦੇ ਸਨ। ਜਦੋਂ ਪਦਵੀ ਨਹੀਂ ਰਹੀ, ਲੋਕਾਂ ਦੀਆਂ ਗਰਜਾਂ ਪੂਰੀਆਂ ਹੋਣੋਂ ਹਟ ਗਈਆਂ ਤੇ ਹੁਣ ਉਹ ਮਨੁੱਖ ਸਧਾਰਨ ਲੋਕਾਂ ਦੀ ਭੀੜ ਵਿੱਚ ਰਲ ਗਿਆ। ਇੱਕ ਧੰਨਵਾਨ ਮਨੁੱਖ ਦਾ ਜੇ ਧੰਨ ਕਰਕੇ ਸਤਿਕਾਰ ਹੈ ਤੇ ਉਹਦਾ ਸਤਿਕਾਰ ਵਡਿਆਈ ਪ੍ਰਭਤਾ ਇਸ ਕਰਕੇ ਵੀ ਉਹਦੇ ਕੋਲ ਦੌਲਤ ਹੈ। ਜਦੋਂ ਦੌਲਤ ਚਲੀ ਜਾਂਦੀ ਹੈ, ਉਹਦੀ ਦੌਲਤ ਦੇ ਨਾਲ ਨਾਲ ਉਹਦਾ ਮਾਣ ਵੀ ਖੁੱਸ ਜਾਂਦਾ, ਜਿਸ ਵਜ੍ਹਾ ਕਾਰਨ ਉਸ ਨੂੰ ਸੰਸਾਰ ਦੇ ਲੋਕ ਸਲਾਮਾਂ ਕਰ ਰਹੇ ਸਨ। ਸੰਸਾਰ ਦੇ ਅੰਦਰ ਜੇ ਸਾਡੀ ਤਾਕਤ ਕਰਕੇ ਲੋਕ ਸਾਡੇ ਸਾਹਮਣੇ ਨਿਉਂਦੇ ਨੇ, ਝੁਕਦੇ ਨੇ, ਸਾਥੋਂ ਡਰਦੇ ਹੋਏ ਸਾਡੇ ਅੱਗੇ ਅੱਖਾਂ ਨੀਵੀਆਂ ਕਰ ਲੈਂਦੇ ਨੇ, ਤੇ ਇਹ ਸਾਰਾ ਕੁਝ ਉਹਨਾਂ ਚਿਰ ਹੈ ਜਿੰਨਾ ਚਿਰ ਸਾਡੇ ਕੋਲ ਤਾਕਤ ਹੈ। ਜਦੋਂ ਤਾਕਤ ਚਲੀ ਜਾਂਦੀ ਹੈ, ਉਹਨਾਂ ਲੋਕਾਂ ਦੀਆਂ ਅੱਖਾਂ ਉੱਚੀਆਂ ਹੋ ਜਾਂਦੀਆਂ ਨੇ, ਫਿਰ ਉਹ ਸਾਡੇ ਕੋਲ ਉਸ ਤਰ੍ਹਾਂ ਦਾ ਭੈ ਨਹੀਂ ਮੰਨਦੇ ਤੇ ਨਾ ਹੀ ਉਸ ਤਰ੍ਹਾਂ ਦਾ ਵਿਖਾਵੇ ਮਾਤਰ ਸਤਿਕਾਰ ਹੀ ਕਰਦੇ ਨੇ, ਫਿਰ ਉਹ ਸਾਡੇ ਨਾਲ ਬੋਲਣੋਂ ਵੀ ਹਟ ਜਾਂਦੇ ਨੇ, ਦੂਰ ਦੀ ਲੰਘਦੇ ਨੇ। ਪਰ ਜਿਨ੍ਹਾਂ ਮਨੁੱਖਾਂ ਦੇ ਅੰਦਰ ਰੱਬੀ ਗੁਣ ਹੋਣ, ਜਿਨ੍ਹਾਂ ਮਨੁੱਖਾਂ ਦਾ ਆਚਰਣ ਉਚੇਰਾ ਹੋਵੇ, ਉਹਨਾਂ ਮਨੁੱਖਾਂ ਦੇ ਸਾਹਵੇਂ ਵੀ ਉਹਨਾਂ ਦਾ ਆਦਰ ਹੁੰਦਾ ਹੈ ਤੇ ਉਹਨਾਂ ਦੀ ਪਿੱਠ ਪਿੱਛੇ ਵੀ ਉਹਨਾਂ ਦਾ ਸਤਿਕਾਰ ਤੇ ਮਾਣ ਹੁੰਦਾ ਹੈ। ਉਦਾਹਰਣ ਦੇ ਰਿਹਾ ਹਾਂ, ਜਿਨ੍ਹਾਂ ਮਨੁੱਖਾਂ ਨੂੰ ਅਸੀਂ ਇਤਿਹਾਸ ਵਿੱਚ ਜਾਣਦੇ ਹਾਂ, ਚਾਹੇ ਉਹ ਭਗਤ ਸਾਹਿਬਾਨ ਨੇ, ਗੁਰੂ ਸਾਹਿਬਾਨ ਨੇ, ਮਹਾਨ ਗੁਰਸਿੱਖ ਨੇ, ਹੋਰ ਨੇਕ ਬਖਤ ਉੱਚੇ ਆਚਰਣ ਵਾਲੇ ਧਰਮੀ ਪੁਰਖ ਨੇ, ਜਿਨ੍ਹਾਂ ਦੀਆਂ ਇਤਿਹਾਸ ਵਿੱਚੋਂ ਮਿਸਾਲਾਂ ਤੇ ਉਦਾਹਰਣਾਂ ਦਿੱਤੀਆਂ ਜਾਂਦੀਆਂ, ਜਿਨ੍ਹਾਂ ਦੇ ਜੀਵਨ ਪੜ੍ਹੇ ਪੜ੍ਹਾਏ ਜਾਂਦੇ ਨੇ, ਜਿਨ੍ਹਾਂ ਦੇ ਜੀਵਨ ਦੀਆਂ ਕਥਾ ਕਹਾਣੀਆਂ ਤੇ ਸਾਖੀਆਂ ਨੂੰ ਬੜੇ ਗੌਰਵ ਤੇ ਮਾਣ ਦੇ ਨਾਲ ਪੜ੍ਹਿਆ, ਪ੍ਰਚਾਰਿਆ, ਸੁਣਿਆ ਤੇ ਸੁਣਾਇਆ ਜਾਂਦਾ ਹੈ ਤੇ ਵਿਚਾਰਿਆ ਜਾਂਦਾ ਹੈ।
ਜਿਨ੍ਹਾਂ ਦੇ ਉਪਦੇਸ਼, ਜਿਨ੍ਹਾਂ ਦੀ ਕਹੀ ਹੋਈ ਗੱਲ ਅੱਜ ਤੱਕ ਲੋਕ ਇੱਕ ਦੂਜੇ ਨੂੰ ਉਦਾਹਰਣ ਵਾਤ ਸੁਣਾ ਕੇ ਨੇਕ ਰਾਹ ਦੇ ਉੱਤੇ ਚੱਲਣ ਦੀ ਪ੍ਰੇਰਣਾ ਕਰਦੇ ਨੇ ਵੀ ਭਾਈ ਨੇਕ ਕੰਮ ਕਰੋ, ਵੇਖੋ ਫਲਾਨੇ ਮਹਾਂਪੁਰਖ ਨੇ ਆਹ ਬਚਨ ਕਿਹਾ ਸੀ, ਨੇਕ ਕੰਮ ਕਰੋ ਭਗਤ ਜੀ ਨੇ ਆਹ ਕਿਹਾ ਸੀ, ਨੇਕ ਕੰਮ ਕਰੋ ਗੁਰੂ ਪਾਤਸ਼ਾਹ ਨੇ ਆਹ ਉਪਦੇਸ਼ ਦਿੱਤੇ ਸਨ। ਹੋਰ ਐਸੇ ਮਹਾਨ ਲੋਕਾਂ ਦੀਆਂ ਆਪਾਂ ਉਦਾਹਰਣਾਂ ਵਰਤਦੇ ਹਾਂ, ਪਰ ਕਦੇ ਖਿਆਲ ਕਰਕੇ ਵੇਖੀਏ, ਅਸੀਂ ਤੇ ਸਰੀਰਕ ਰੂਪ ਵਿੱਚ ਉਹਨਾਂ ਨੂੰ ਵੇਖਿਆ ਨਹੀਂ। ਸਾਡੇ ਪੈਦਾ ਹੋਣ ਤੋਂ ਸਦੀਆਂ ਪਹਿਲਾਂ ਉਹ ਇਸ ਸੰਸਾਰ ਤੋਂ ਸਰੀਰਕ ਰੂਪ ਵਿੱਚ ਜਾ ਚੁੱਕੇ ਸਨ, ਸਾਡੇ ਤੋਂ ਸਦੀਆਂ ਪਹਿਲਾਂ ਲੋਕ ਇਸ ਧਰਤੀ ਦੇ ਉੱਤੇ ਹੋਏ, ਅਸੀਂ ਉਹਨਾਂ ਨੂੰ ਨਾ ਤੱਕਿਆ ਨਾ ਵੇਖਿਆ ਨਾ ਉਹਨਾਂ ਦੀ ਸਿੱਧੇ ਰੂਪ ਚ ਸੰਗਤ ਮਾਣੀ ਹੈ, ਅਸੀਂ ਕੇਵਲ ਪਰੰਪਰਾ ਦੇ ਵਿੱਚੋਂ ਉਹਨਾਂ ਬਾਰੇ ਪੜ੍ਹਿਆ, ਉਹਨਾਂ ਦੇ ਲਿਖੇ ਹੋਏ ਬੋਲ ਪੜ੍ਹੇ, ਉਹਨਾਂ ਦੇ ਜੀਵਨ ਬਾਰੇ ਪੜ੍ਹਿਆ ਸੁਣਿਆ ਵਿਚਾਰਿਆ, ਤੇ ਸਾਡੀ ਇੱਕ ਮਾਨਸਿਕ ਆਤਮਕ ਸਾਂਝ ਉਹਨਾਂ ਦੇ ਨਾਲ ਬਣ ਗਈ। ਅੱਜ ਅਸੀਂ ਸਦੀਆਂ ਬਾਅਦ ਵੀ ਉਹਨਾਂ ਦੀ ਇੱਜ਼ਤ ਕਰਦੇ ਹਾਂ, ਉਹਨਾਂ ਦਾ ਆਦਰ ਕਰਦੇ ਹਾਂ, ਉਹਨਾਂ ਦੀ ਪ੍ਰੇਮ ਭਾਵਨਾ ਦੇ ਨਾਲ ਰਿਸਪੈਕਟ ਦੇ ਨਾਲ ਉਹਨਾਂ ਨੂੰ ਯਾਦ ਕਰਦੇ ਹਾਂ। ਤੇ ਕਾਰਨ ਕੇਵਲ ਉਹਨਾਂ ਦੇ ਸਰੀਰ ਕਰਕੇ ਨਹੀਂ, ਸਰੀਰ ਤਾਂ ਉਹਨਾਂ ਦਾ ਅੱਜ ਇਸ ਧਰਤੀ ਦੇ ਉੱਤੇ ਉਸ ਰੂਪ ਵਿੱਚ ਮੌਜੂਦ ਹੀ ਨਹੀਂ, ਤਾਂ ਕਿਹੜੀ ਚੀਜ਼ ਹੈ ਜਿਹੜੀ ਸਾਨੂੰ ਉਹਨਾਂ ਪ੍ਰਤੀ ਖਿੱਚ ਪਾਉਂਦੀ ਹੈ? ਉਹ ਹੈ ਉਹਨਾਂ ਦੇ ਅੰਦਰ ਦੀ ਉਹ ਕੁਆਲਿਟੀ, ਉਹਨਾਂ ਦੇ ਅੰਦਰ ਦੇ ਉਹ ਗੁਣ, ਉਹਨਾਂ ਦੇ ਅੰਦਰ ਦੀ ਉਹ ਖੂਬੀ, ਜਿਨ੍ਹਾਂ ਗੁਣਾ ਜਿਸ ਖੂਬੀ ਜਿਸ ਕੁਆਲਿਟੀ ਕਰਕੇ ਜਿਸ ਅੰਦਰ ਦੀ ਵੱਥ ਕਰਕੇ ਅੱਜ ਉਹਨਾਂ ਮਹਾਂਪੁਰਖਾਂ ਨੂੰ ਜਿਉਂ ਦਾ ਤਿਉਂ ਸਤਿਕਾਰਿਆ ਪਿਆਰਿਆ ਜਾ ਰਿਹਾ। ਕੋਈ ਉਹਨਾਂ ਦਾ ਨਾਮ ਵੀ ਬੇਅਦਬੀ ਦੇ ਢੰਗ ਨਾਲ ਲਵੇ ਤੇ ਸਾਡੇ ਮਨ ਨੂੰ ਬੁਰਾ ਲੱਗਦਾ ਹੈ, ਕੋਈ ਉਹਨਾਂ ਬਾਰੇ ਗਲਤ ਲਫ਼ਜ਼ ਬੋਲੇ ਤੇ ਸਾਡੇ ਮਨਾਂ ਨੂੰ ਠੇਸ ਪਹੁੰਚਦੀ ਹੈ, ਇੰਨਾ ਪ੍ਰੇਮ ਇੰਨੀ ਸ਼ਰਧਾ ਇੰਨਾ ਸਤਿਕਾਰ ਸਾਡੇ ਮਨਾਂ ਵਿੱਚ ਜੇ ਉਹਨਾਂ ਦਾ ਹੈ ਤੇ ਉਹਨਾਂ ਦੇ ਉੱਚੇ ਕਰਮ ਕਰਕੇ ਉਹਨਾਂ ਦੇ ਪਰਉਪਕਾਰਾਂ ਕਰਕੇ ਉਹਨਾਂ ਦੇ ਉੱਚੇ ਜੀਵਨ ਕਰਕੇ ਹੈ। ਹੁਣ ਇਹ ਗੌਰਵ ਤਾਂ ਹੈ ਨਾ, ਉਹ ਵੀ ਪੰਜ ਤੱਤ ਦੇ ਪੁਤਲੇ ਹੀ, ਸਰੀਰ ਉਹਨਾਂ ਦਾ ਵੀ ਉਹੋ ਜਿਹਾ ਹੈ। ਕਿੰਨੀਆਂ ਉਦਾਹਰਣਾਂ ਇਤਿਹਾਸ ਵਿੱਚੋਂ ਲਈਆਂ ਜਾ ਸਕਦੀਆਂ। ਭਾਈ ਤਾਰੂ ਸਿੰਘ ਜੀ ਵੀ ਪੰਜਾਂ ਤੱਤਾਂ ਦਾ ਸਰੀਰ ਹੈ ਤੇ ਜ਼ਕਰੀਆ ਖਾਨ ਦਾ ਵੀ ਪੰਜਾਂ ਤੱਤਾਂ ਦਾ ਸਰੀਰ ਹੈ, ਪਰ ਦੋਵਾਂ ਵਿੱਚ ਇੱਕ ਫਰਕ ਹੈ। ਭਾਈ ਤਾਰੂ ਸਿੰਘ ਜੀ ਆਪਣੀ ਨੇਕ ਨਾਮੀ ਸੇਵਾ ਪਰਉਪਕਾਰ ਗੁਰਮਤ ਦੇ ਗੁਣਾਂ ਕਰਕੇ ਪਛਾਣੇ ਜਾਂਦੇ ਨੇ, ਉਹਨਾਂ ਦਾ ਆਚਰਣ ਸ਼ੁੱਧ ਹੈ, ਉਹ ਕਿਸੇ ਨਾਲ ਜ਼ੋਰ ਜ਼ਬਰਦਸਤੀ ਨਹੀਂ ਕਰਦੇ, ਉਹ ਧਰਮ ਦੀ ਕਿਰਤ ਕਰਦੇ ਨੇ, ਲੋੜਵੰਦਾਂ ਦੀ ਸਹਾਇਤਾ ਤੇ ਮਦਦ ਕਰਦੇ ਨੇ, ਸਭ ਨਾਲ ਮਿੱਠਾ ਬੋਲਣ ਵਾਲੇ ਨੇ, ਇੱਕ ਚੰਗੇ ਵਸਨੀਕ ਨੇ ਆਪਣੇ ਇਲਾਕੇ ਦੇ, ਲੋਕ ਉਹਨਾਂ ਦੇ ਚੰਗੇ ਕਰਮ ਦੀ ਚੰਗੇ ਕਿਰਦਾਰ ਦੀ ਸ਼ਾਦੀ ਭਰਦੇ ਨੇ, ਉਹ ਸਰਕਾਰ ਵੱਲੋਂ ਤੇ ਸਰਕਾਰੀ ਅਹਿਲਕਾਰਾਂ ਵੱਲੋਂ ਕੀਤੇ ਜਾਂਦੇ ਜ਼ੁਲਮ ਦੀ ਨਿਖੇਧੀ ਕਰਦੇ ਨੇ ਤੇ ਗਰੀਬ ਗੁਰਬੇ ਮਜ਼ਲੂਮ ਦੀ ਬਾਂਹ ਫੜਦੇ ਨੇ ਬਿਨਾਂ ਕਿਸੇ ਮਜ਼ਹਬ ਦੇ ਭੇਦਭਾਵ ਦੇ। ਪਰ ਜ਼ਕਰੀਆ ਖਾਨ ਉੱਚੀ ਪਦਵੀ ਤੇ ਬੈਠ ਕੇ ਕੀ ਕਰ ਰਿਹਾ? ਉਹਦੇ ਕੋਲ ਫੌਜਾਂ ਨੇ, ਉਹਦੇ ਕੋਲ ਤਾਕਤ ਹੈ, ਉਹਦੇ ਕੋਲ ਦੌਲਤ ਹੈ, ਉਹਦੇ ਕੋਲ ਉੱਚੀ ਪਦਵੀ ਹੈ, ਉਹ ਤੇ ਉਹਦੇ ਅਹਿਲਕਾਰ ਲੋਕਾਂ ਦੇ ਉੱਤੇ ਜ਼ੁਲਮ ਕਰਦੇ ਨੇ, ਲੋਕਾਂ ਦੀ ਮਿਹਨਤ ਮਸ਼ਕਤ ਦੀ ਕਮਾਈ ਤੇ ਹੱਕ ਤੇ ਡਾਕਾ ਮਾਰਦੇ ਨੇ, ਉਹਦੇ ਸਿਪਾਹੀ ਤੇ ਅਹਿਲਕਾਰ ਲੋਕਾਂ ਨੂੰ ਤੰਗ ਕਰਦੇ ਨੇ, ਲੋਕਾਂ ਦੀ ਇੱਜ਼ਤ ਲੋਕਾਂ ਦੀ ਆਬਰੂ ਲੋਕਾਂ ਦਾ ਮਾਣ ਸਨਮਾਨ ਕਿਰਤ ਸਭ ਕੁਝ ਖਤਰੇ ਦੇ ਵਿੱਚ ਪਾ ਰਹੇ, ਜਿਨ੍ਹਾਂ ਦੇ ਫਰਜ਼ ਬਣਦੇ ਸਨ ਉਹ ਨਿਭਾ ਨਹੀਂ ਰਹੇ। ਪਰ ਲੋਕਾਂ ਦੇ ਮਨਾਂ ਦੇ ਅੰਦਰ ਸਦੀਆਂ ਤੋਂ ਲੈ ਕੇ ਅੱਜ ਤੱਕ ਕਿਹੜੀ ਚੀਜ਼ ਦਾ ਮਾਣ ਹੈ, ਕਿਹੜੀ ਚੀਜ਼ ਨੂੰ ਲੋਕ ਸਤਿਕਾਰ ਦਿੰਦੇ ਨੇ? ਇੱਕ ਪਾਸੇ ਪੰਜਾਂ ਤੱਤਾਂ ਦਾ ਪੁਤਲਾ ਸਰੀਰ ਭਾਈ ਤਾਰੂ ਸਿੰਘ ਦਾ ਹੈ ਤੇ ਦੂਜੇ ਪਾਸੇ ਪੰਜਾਂ ਤੱਤਾਂ ਦਾ ਪੁਤਲਾ ਮਨੁੱਖ ਰੂਪ ਵਿੱਚ ਹੀ ਜ਼ਕਰੀਆ ਖਾਨ। ਪਰ ਭਾਈ ਤਾਰੂ ਸਿੰਘ ਜੀ ਆਪਣੀ ਕਰਨੀ ਕਰਕੇ ਸਦੀਵ ਕਾਲ ਮਾਣ ਦੇ ਅਧਿਕਾਰੀ ਨੇ,
ਰਹਿੰਦੀ ਦੁਨੀਆ ਤੱਕ ਉਹਨਾਂ ਦੇ ਕਰਮ ਨੂੰ ਸਲਾਇਆ ਜਾਏਗਾ, ਉਹਨਾਂ ਦੀ ਸਿਫਤ ਕੀਤੀ ਜਾਏਗੀ, ਉਹਨਾਂ ਦੀ ਵਡਿਆਈ ਕੀਤੀ ਜਾਏਗੀ, ਉਹਨਾਂ ਦਾ ਪ੍ਰੇਮ, ਉਹਨਾਂ ਪ੍ਰਤੀ ਚੰਗੇ ਭਾਵ ਹਰ ਇੱਕ ਦਿਲ ਦੇ ਵਿੱਚ ਵਸੇ ਰਹਿਣਗੇ। ਪਰ ਜ਼ਕਰੀਆ ਖਾਨ ਸਦੀਵ ਕਾਲ ਨਫ਼ਰਤ ਦਾ ਪਾਤਰ ਬਣਿਆ ਰਹੇਗਾ। ਉਸ ਵਿਅਕਤੀ ਦੇ ਪ੍ਰਤੀ ਕਿਸੇ ਦੇ ਮਨ ਅੰਦਰ ਆਦਰ ਭਾਵ ਦੀ ਭਾਵਨਾ ਪੈਦਾ ਨਹੀਂ ਹੋ ਸਕੇਗੀ, ਕਿਉਂਕਿ ਉਸ ਦਾ ਜੀਵਨ, ਉਸ ਦਾ ਕਿਰਦਾਰ, ਉਸ ਦੇ ਅਮਲ ਅੱਜ ਵੀ ਦੁਨੀਆ ਨੂੰ ਕੂਕ ਕੂਕ ਕੇ ਦੱਸ ਰਹੇ ਨੇ ਵੀ ਉਹ ਮਨੁੱਖ ਨੇਕ ਨਹੀਂ, ਚੰਗਾ ਨਹੀਂ, ਉਹ ਜ਼ੁਲਮੀ ਸੀ, ਧੱਕੇ ਖੋਰ ਸੀ, ਬੇਈਮਾਨ ਸੀ, ਉਸਨੇ ਆਪਣੇ ਫਰਜ਼ ਅਦਾ ਨਹੀਂ ਕੀਤੇ। ਇਹੀ ਫਰਕ ਹੈ। ਦੋ ਭਾਂਡੇ ਨੇ, ਦੋਵਾਂ ਵਿੱਚ ਵਸਤ ਵੱਖਰੀ ਵੱਖਰੀ ਹੈ। ਜਿਵੇਂ ਦੋ ਬਰਤਨ ਹੋਣ ਤੇ ਦੋ ਬਰਤਨਾਂ ਦੋ ਭਾਂਡਿਆਂ ਦੇ ਵਿੱਚੋਂ ਇੱਕ ਭਾਂਡੇ ਦੇ ਵਿੱਚ ਜ਼ਹਿਰ ਪਾਇਆ ਹੋਵੇ ਤੇ ਦੂਜੇ ਭਾਂਡੇ ਵਿੱਚ ਅੰਮ੍ਰਿਤ ਪਾਇਆ ਹੋਵੇ, ਹੁਣ ਜ਼ਹਿਰ ਨੂੰ ਪੀਣ ਵਾਲਾ ਮਰੇਗਾ, ਅੰਮ੍ਰਿਤ ਨੂੰ ਪੀਣ ਵਾਲਾ ਸੁੱਖ ਮਾਣੇਗਾ। ਇੱਕ ਬਰਤਨ ਵਿੱਚ ਕਸੈਲੀ ਚੀਜ਼ ਹੈ ਤੇ ਦੂਜੀ ਚ ਮਿੱਠੀ ਚੀਜ਼ ਹੈ। ਹੁਣ ਇੱਕ ਚੀਜ਼ ਕੌੜੀ ਹੈ ਤੇ ਇੱਕ ਮਿੱਠੀ ਹੈ, ਉਹਨਾਂ ਕੌੜੀ ਤੇ ਮਿੱਠੀ ਕਰਕੇ, ਜ਼ਹਿਰ ਤੇ ਅੰਮ੍ਰਿਤ ਕਰਕੇ ਉਹਨਾਂ ਬਰਤਨਾਂ ਦੇ ਪ੍ਰਤੀ ਵੀ ਲੋਕਾਂ ਦੀ ਨਜ਼ਰ, ਲੋਕਾਂ ਦੀ ਤੱਕਣੀ ਵੱਖਰੀ ਵੱਖਰੀ ਹੋ ਜਾਏ। ਕਿਸੇ ਮਨੁੱਖ ਨੂੰ ਦੱਸਿਆ ਜਾਏ ਵੀ ਆ ਤੇਰੇ ਸਾਹਮਣੇ ਦੋ ਬਰਤਨ ਪਏ ਨੇ, ਇਹਦੇ ਚ ਅੰਮ੍ਰਿਤ ਹੈ, ਇਹਦੇ ਚ ਜ਼ਹਿਰ ਹੈ, ਉਹ ਅੰਮ੍ਰਿਤ ਦਾ ਪਿਆਲਾ ਚੁੱਕ ਲਏਗਾ ਤੇ ਜ਼ਹਿਰ ਦੇ ਪਿਆਲੇ ਨੂੰ ਚੁੱਕ ਕੇ ਦੂਰ ਸੁੱਟ ਦਏ। ਇਹ ਮੇਰੇ ਵਾਸਤੇ ਖਤਰਨਾਕ। ਹੁਣ ਉਸ ਅੰਦਰ ਦੀ ਵਸਤ ਕਾਰਨ ਉਸ ਭਾਂਡੇ ਦੀ ਵੀ ਕਦਰ, ਭਾਂਡੇ ਪ੍ਰਤੀ ਵੀ ਦ੍ਰਿਸ਼ਟੀਕੋਣ, ਭਾਂਡੇ ਪ੍ਰਤੀ ਨਜ਼ਰ ਵੀ ਬਦਲ ਜਾਂਦੀ ਹੈ। ਇਸੇ ਤਰ੍ਹਾਂ ਮਨੁੱਖ ਦੇ ਜੀਵਨ ਦੇ ਅੰਦਰ ਜਦੋਂ ਪਰਮੇਸ਼ਰ ਦੇ ਗੁਣ ਵਸ ਜਾਂਦੇ ਨੇ, ਧਰਮ ਵਸ ਜਾਂਦਾ ਹੈ, ਸੱਚ ਵਸ ਜਾਂਦਾ ਹੈ, ਤਾਂ ਉਹ ਮਨੁੱਖ ਉਹਨਾਂ ਗੁਣਾਂ ਦਾ ਸਦਕਾ ਗੌਰਵਸ਼ਾਲੀ ਹੋ ਜਾਂਦਾ, ਮਾਣ ਦਾ ਅਧਿਕਾਰੀ ਬਣ ਜਾਂਦਾ, ਉਸ ਦਾ ਵੀ ਆਦਰ ਤੇ ਭਾਉ ਹੋ ਜਾਂਦਾ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿੱਚ ਇਸੇ ਕਰਕੇ ਕਿਹਾ ਕਿ ਭਾਈ ਇਹ ਗੱਲ ਇੰਨੀ ਮਾਇਨੇ ਨਹੀਂ ਰੱਖਦੀ ਕਿ ਮਨੁੱਖ ਕਿਹੜੇ ਪਰਿਵਾਰ ਵਿੱਚ ਪੈਦਾ ਹੋਇਆ, ਉਹ ਕਿਹੜੀ ਬਰਾਦਰੀ ਤੇ ਜ਼ਾਤ ਵਿੱਚ ਪੈਦਾ ਹੋਇਆ। ਗੱਲ ਇਹ ਮਾਇਨੇ ਰੱਖਦੀ ਹੈ ਕਿ ਮਨੁੱਖ ਦਾ ਕਰਮ ਆਪਣਾ ਕਿੰਨਾ ਉੱਚਾ ਹੈ। ਜੇ ਮਨੁੱਖ ਉੱਚੀ ਜਗ੍ਹਾ ਤੇ ਪੈਦਾ ਹੋਇਆ ਹੋਵੇ, ਭਗਤ ਰਵਿਦਾਸ ਜੀ ਨੇ ਆਪਣੇ ਸ਼ਬਦ ਵਿੱਚ ਬਾ ਕਮਾਲ ਉਦਾਹਰਣ ਦਿੱਤੀ ਹੈ। ਉਹ ਕਹਿੰਦੇ ਨੇ ਭਾਈ ਤੁਸੀਂ ਦੂਸਰੇ ਲੋਕਾਂ ਨੂੰ ਹੇ ਉੱਚੀਆਂ ਜਾਤਾਂ ਵਾਲਿਓ ਤੇ ਪੁਜਾਰੀਓ, ਤੁਸੀਂ ਹੋਰਨਾਂ ਲੋਕਾਂ ਨੂੰ ਨੀਵੇਂ ਦੱਸ ਦੱਸ ਕੇ ਦੁਰਕਾਰਦੇ ਹੋ, ਉਹਨਾਂ ਦੀ ਬਦਖੋਈ ਕਰਦੇ ਹੋ, ਹਰ ਵੇਲੇ ਨਿੰਦਾ ਕਰਦੇ ਹੋ ਤੇ ਆਪਣੇ ਆਪ ਨੂੰ ਤੁਸੀਂ ਖੁਦ ਉੱਚੇ ਦੱਸਦੇ ਹੋ। ਚਲੋ ਮੈਂ ਇੱਕ ਉਦਾਹਰਣ ਤੁਹਾਡੇ ਸਾਹਮਣੇ ਰੱਖਦਾ। ਭਗਤ ਜੀ ਨੇ ਦੋ ਉਦਾਹਰਣਾਂ ਬੜੀਆਂ ਬਾਕਮਾਲ ਰੱਖੀਆਂ। ਕਹਿੰਦੇ ਨੇ ਤਾੜੀ ਦੇ ਰੁੱਖ ਵਿੱਚੋਂ ਇੱਕ ਲੀਕੁਇਡ, ਇੱਕ ਤਰਲ ਪਦਾਰਥ ਨਿਕਲਦਾ, ਉਹਨੂੰ ਨਸ਼ਾ ਕਹਿੰਦੇ ਨੇ। ਉਸ ਨਸ਼ੇ ਨੂੰ ਪੀ ਕੇ ਕੋਈ ਵੀ ਮਨੁੱਖ ਆਪਣੀ ਸੁੱਧ ਬੁੱਧ ਤੇ ਹੋਸ਼ ਭੁਲਾ ਲੈਂਦਾ। ਹੁਣ ਉਹ ਨਸ਼ਾ ਮਾੜਾ, ਕੇਵਲ ਉਹਨੂੰ ਨਸ਼ੇੜੀ ਪੀਂਦਾ, ਆਮ ਮਨੁੱਖ, ਔਰਤਾਂ, ਬੱਚੇ, ਬਾਕੀ ਸਾਰਾ ਸਮਾਜ ਉਸ ਨਸ਼ੇ ਤੋਂ ਨਫ਼ਰਤ ਕਰਦਾ, ਕਿਉਂਕਿ ਉਹਨੂੰ ਪੀ ਕੇ ਮਨੁੱਖ ਨਾਰਮਲ ਸਹਿਜ ਵਿੱਚ ਨਹੀਂ ਰਹਿੰਦਾ, ਸੁਭਾਵਕ ਨਹੀਂ ਰਹਿੰਦਾ, ਮਨੁੱਖ ਦੀ ਸੁੱਧ ਬੁੱਧ ਤੇ ਸੁਰਤੀ ਖੀਣ ਹੋ ਜਾਂਦੀ ਹੈ। ਹੁਣ ਉਸੇ ਹੀ ਤਾੜੀ ਦੇ ਰੁੱਖ ਦੇ ਉਸ ਤਰਲ ਪਦਾਰਥ ਤੋਂ, ਉਸ ਲੀਕੁਇਡ ਤੋਂ ਕਾਗਜ਼ ਬਣਦਾ ਹੈ ਤੇ ਕਾਗਜ਼ ਦੇ ਉੱਤੇ ਜੇ ਕੋਈ ਧਰਮ ਗ੍ਰੰਥ ਦਾ ਪਾਠ ਲਿਖ ਦੇਵੇ, ਚੰਗੇ ਬਚਨ ਲਿਖ ਦੇਵੇ, ਤੇ ਉਸੇ ਹੀ ਧਰਮ ਗ੍ਰੰਥ ਦੇ ਉਸ ਪੱਤਰਿਆਂ ਨੂੰ, ਕਾਗਜ਼ਾਂ ਨੂੰ ਕੱਪੜਿਆਂ ਵਿੱਚ ਲਪੇਟ ਕੇ ਚੰਗੀ ਜਗ੍ਹਾ ਦੇ ਉੱਤੇ ਰੱਖ ਲਿਆ ਜਾਂਦਾ, ਇੱਥੋਂ ਤੱਕ ਧਰਮ ਅਸਥਾਨਾਂ ਤੇ ਵੀ ਰੱਖ ਲਿਆ ਜਾਂਦਾ, ਜਿੱਥੇ ਇੰਨੇ ਸੋਚ ਭੇਟ ਦੇ ਆਮ ਹੀ ਬੋਲ ਬਾਲੇ ਵੇਖੇ ਗਏ।
ਕੋਈ ਇਹ ਵਿਚਾਰ ਨਹੀਂ ਕਰਦਾ ਵੀ ਇਹ ਜਿਹੜਾ ਕਾਗਜ਼ ਬਣਿਆ, ਜਿਸ ਕਾਗਜ਼ ਦੇ ਉੱਤੇ ਧਰਮ ਗ੍ਰੰਥ ਦੇ ਸਲੋਕ ਜਾਂ ਚੰਗੇ ਵਿਚਾਰ ਲਿਖੇ ਗਏ ਨੇ, ਇਹ ਤਾਂ ਪਾੜੀ ਦੇ ਰੁੱਖ ਦੇ ਉਸੇ ਤਰਲ ਪਦਾਰਥ ਤੋਂ ਬਣਿਆ ਜਿਸ ਨੂੰ ਪੀ ਕੇ ਬੰਦਾ ਆਪਣੀ ਸ਼ੁੱਧ ਬੁੱਧ ਤੇ ਹੋਸ਼ ਗਵਾ ਲੈਂਦਾ। ਪਰ ਨਹੀਂ, ਜਦੋਂ ਉਹਦੇ ਉੱਤੇ ਅੱਖਰ ਲਿਖੇ ਗਏ ਤਾਂ ਉਹ ਸਾਂਭਣ ਦੇ ਯੋਗ ਬਣਾ ਲਿਆ ਗਿਆ। ਇਸ ਉਦਾਹਰਣ ਵਿੱਚ ਭਗਤ ਰਵਿਦਾਸ ਸਾਹਿਬ ਜੀ ਨੇ ਸਮਝਾਇਆ, ਕਹਿਣ ਲੱਗੇ ਹੁਣ ਤੁਸੀਂ ਵੇਖੋ, ਇਸੇ ਤਰ੍ਹਾਂ ਤੁਸੀਂ ਜਿਨ੍ਹਾਂ ਨੂੰ ਦਰਕਾਰਦੇ ਹੋ, ਮਾੜਾ ਕਹਿੰਦੇ ਹੋ, ਭਾਈ ਜੇ ਉਹਨਾਂ ਦਾ ਅਮਲ ਉੱਚਾ ਹੈ ਨਾ ਤੇ ਉੱਚਾ ਹੀ ਮੰਨੇ ਜਾਣਗੇ। ਤੁਹਾਡੇ ਕਹਿਣ ਸਦਕਾ ਜਨਮ ਕਰਕੇ, ਕਿਰਤ ਕਰਕੇ, ਬਰਾਦਰੀ ਕਰਕੇ, ਰੁਜ਼ਗਾਰ ਕਰਨ ਕਰਕੇ ਉਹ ਬੰਦੇ ਨੀਵੇਂ ਨਹੀਂ ਆਖੇ ਜਾ ਸਕਦੇ। ਤੇ ਜਿਨ੍ਹਾਂ ਨੂੰ ਤੁਸੀਂ ਸ੍ਰੇਸ਼ਟ ਮੰਨਦੇ ਹੋ ਨਾ, ਉਹਨਾਂ ਬਾਰੇ ਵੀ ਸੁਣੋ। ਆਖਦੇ ਨੇ ਗੰਗਾ ਦੇ ਪਾਣੀ ਨੂੰ ਭਾਈ ਤੁਸੀਂ ਸਾਰੇ ਪਵਿੱਤਰ ਕਹਿੰਦੇ ਹੋ ਕਿ ਗੰਗਾ ਸ਼ਿਵ ਦੀਆਂ ਜਟਾਵਾਂ ਵਿੱਚੋਂ ਨਿਕਲੀ ਹੈ, ਜਿਹੜਾ ਗੰਗਾ ਚ ਨਹਾਉਂਦਾ ਹੈ ਉਹਦੇ ਪਾਪ ਕੱਟੇ ਜਾਂਦੇ ਨੇ, ਉਹਨੂੰ ਮੁਕਤੀ ਮਿਲ ਜਾਂਦੀ ਹੈ। ਪਰ ਮੈਂ ਤੁਹਾਨੂੰ ਪੁੱਛਦਾ ਵੀ ਜੇ ਗੰਗਾ ਦੇ ਪਾਣੀ ਦੀ ਕੋਈ ਵਿਅਕਤੀ ਸ਼ਰਾਬ ਬਣਾ ਲਵੇ ਤਾਂ ਕੀ ਉਸ ਸ਼ਰਾਬ ਨੂੰ ਮਾਨਤਾ ਮਿਲ ਸਕਦੀ ਹੈ ਸਮਾਜ ਦੇ ਵਿੱਚ? ਜਿਹੜਾ ਪਤੀ ਉਹ ਸ਼ਰਾਬ ਪੀਏਗਾ, ਪਤਨੀ ਰੋਕੇਗੀ ਕਿ ਮੈਨੂੰ ਨਸ਼ੇੜੀ ਪਤੀ ਨਹੀਂ ਚਾਹੀਦਾ। ਮਾਂ ਰੋਕੇਗੀ ਮੇਰਾ ਪੁੱਤਰ ਨਸ਼ੇ ਤੋਂ ਬਚ ਜਾਏ, ਧੀ ਰੋਕੇਗੀ ਮੇਰਾ ਬਾਪ ਬਚ ਜਾਏ, ਭੈਣ ਰੋਕੇਗੀ ਮੇਰਾ ਭਰਾ ਬਚ ਜਾਏ। ਕੋਈ ਮਾਂ ਬਾਪ ਆਪਣੇ ਬੱਚੇ ਨੂੰ ਇਹੋ ਜਿਹੇ ਭੈੜੇ ਨਸ਼ੇ ਉੱਤੇ ਨਹੀਂ ਲਾਉਣਗੇ ਜਿਨ੍ਹਾਂ ਦੇ ਅੰਦਰ ਥੋੜੀ ਬਹੁਤ ਵੀ ਅਕਲ, ਸੋਝੀ ਤੇ ਚੇਤਨਾ ਹੈ। ਕਹਿਣ ਲੱਗੇ ਹੁਣ ਜੇ ਗੰਗਾ ਦੇ ਪਾਣੀ ਤੋਂ ਹੀ ਸ਼ਰਾਬ ਬਣਾ ਲਈ ਜਾਏ, ਜਿਸ ਨੂੰ ਤੁਸੀਂ ਕਹਿੰਦੇ ਹੋ ਪਾਪ ਕੱਟਣ ਵਾਲੀ ਹੈ, ਬੜੀ ਪਵਿੱਤਰ ਹੈ, ਸ਼ਿਵ ਦੀਆਂ ਜਟਾਵਾਂ ਚੋਂ ਨਿਕਲੀ ਹੈ, ਤਾਂ ਉਹ ਨਿਖੇਧੀ ਯੋਗ ਹੋ ਜਾਏਗੀ। ਕੋਈ ਸ਼ਰਾਬ ਨੂੰ ਪ੍ਰਵਾਨ ਨਹੀਂ ਕੀਤਾ ਜਾਏਗਾ। ਜੇ ਕਿਸੇ ਨੂੰ ਕਿਹਾ ਜਾਏ ਵੀ ਭਾਈ ਇਹ ਤਾਂ ਗੰਗਾ ਦੇ ਪਾਣੀ ਤੋਂ ਬਣੀ, ਇਹ ਤਾਂ ਪਵਿੱਤਰ ਹੈ, ਤੁਸੀਂ ਆਖੋਗੇ ਨਹੀਂ ਇਹ ਅਪਵਿੱਤਰ ਹੈ, ਇਹ ਗਲਤ ਚੀਜ਼ ਹੈ, ਇਹ ਪੀਣ ਯੋਗ ਤੇ ਖਾਣ ਯੋਗ, ਗ੍ਰਹਿਣ ਕਰਨ ਯੋਗ ਚੀਜ਼ ਨਹੀਂ। ਇਹਨਾਂ ਦੋ ਉਦਾਹਰਣਾਂ ਦੇ ਵਿੱਚ ਭਗਤ ਰਵਿਦਾਸ ਜੀ ਨੇ ਫਰਮਾਇਆ, ਕਹਿਣ ਲੱਗੇ ਭਾਵੇਂ ਬੰਦਾ ਆਪਣੇ ਆਪ ਉੱਤੇ ਉੱਚੀ ਬਰਾਦਰੀ ਦੇ ਲੇਬਲ ਚਿਪਕਾ ਲਵੇ, ਭਾਵੇਂ ਬੰਦਾ ਇਹ ਫੱਟੇ ਲਾ ਲੈ ਮੇਰੀ ਬਰਾਦਰੀ ਉੱਚੀ, ਮੇਰੀ ਜ਼ਾਤ ਉੱਚੀ, ਮੇਰਾ ਪਹਿਰਾਵਾ ਉੱਚਾ, ਮੇਰੇ ਕੋਲ ਪਦਵੀ ਉੱਚੀ ਹੈ, ਮੇਰੇ ਕੋਲ ਪੜ੍ਹਾਈ ਬਹੁਤ, ਜੋ ਕੁਝ ਵੀ ਬੰਦਾ ਕਹਿਣਾ ਚਾਹੇ ਕਹਿ ਲਵੇ, ਪਰ ਜੇ ਉਹਦਾ ਅਮਲ ਨੀਵਾਂ, ਜੇ ਉਹਦਾ ਕਰਮ ਨੀਵਾਂ, ਤਾਂ ਗੰਗਾ ਦੇ ਪਾਣੀ ਤੋਂ ਬਣੀ ਹੋਈ ਸ਼ਰਾਬ ਵਾਂਗ ਉਸ ਨੂੰ ਪ੍ਰਵਾਨ ਨਹੀਂ ਕੀਤਾ ਜਾ ਸਕਦਾ। ਤੇ ਜਿਸ ਮਨੁੱਖ ਨੂੰ ਸਮਾਜ ਦੁਰਕਾਰਦਾ ਹੋਵੇ, ਲੋਕਾਂ ਨੇ ਆਪਣੇ ਹੀ ਖਿਆਲ ਬਣਾ ਕੇ, ਵਲਗਣਾ ਬਣਾ ਕੇ ਕਿਸੇ ਮਨੁੱਖ ਨੂੰ ਦੁਰਕਾਰ ਛੱਡਿਆ ਹੋਵੇ, ਇਹਦੀ ਬਰਾਦਰੀ ਚੰਗੀ ਨਹੀਂ, ਇਹਦੀ ਜ਼ਾਤ ਚੰਗੀ ਨਹੀਂ, ਇਹਦੇ ਕੋਲ ਉੱਚੀ ਪਦਵੀ ਨਹੀਂ, ਇਹਦਾ ਪੇਸ਼ਾ ਚੰਗਾ ਨਹੀਂ, ਕੁਝ ਵੀ ਲੋਕ ਕਹਿ ਦੇਣ, ਪਰ ਭਗਤ ਰਵਿਦਾਸ ਜੀ ਆਖਦੇ ਨੇ ਜੇ ਉਸ ਮਨੁੱਖ ਦਾ ਕਰਮ ਚੰਗਾ ਹੈ, ਜੇ ਉਸਦਾ ਅਮਲ ਉੱਚਾ ਹੈ, ਜੇ ਉਸ ਮਨੁੱਖ ਦੇ ਜੀਵਨ ਅੰਦਰ ਪਰਮੇਸ਼ਰ ਦੀ ਭਗਤੀ, ਨਾਮ ਪਰਮੇਸ਼ਰ ਦੇ ਗੁਣ ਨੇ, ਜੇ ਉਹ ਰੱਬ ਦੇ ਭਾਣੇ ਦੇ ਵਿੱਚ ਰਾਜ਼ੀ ਰਹਿੰਦਾ ਹੈ, ਰੱਬ ਦਾ ਹੁਕਮ ਹੀ ਬੰਦਾ ਹੈ, ਤਾਂ ਉਹ ਤਾੜੀ ਦੇ ਰੁੱਖ ਤੋਂ ਨਿਕਲੇ ਹੋਏ ਤਰਲ ਪਦਾਰਥ ਤੇ ਬਣੇ ਕਾਗਜ਼ ਵਾਂਗ ਹੈ, ਉਹਦਾ ਉਵੇਂ ਹੀ ਸਤਿਕਾਰ ਹੋਏਗਾ ਜਿਵੇਂ ਉਸ ਉੱਤੇ ਲਿਖੇ ਹੋਏ ਸਲੋਕਾਂ ਕਾਰਨ, ਧਰਮ ਗ੍ਰੰਥ ਦੇ ਪਾਠ ਦੇ ਉਤਾਰੇ ਹੋ ਜਾਣ ਕਾਰਨ, ਕੀਮਤੀ ਵਚਨ ਲਿਖੇ ਜਾਣ ਕਾਰਨ ਉਹ ਪੇਪਰ, ਉਹ ਕਾਗਜ਼ ਸਾਂਭਣ ਦੇ ਯੋਗ ਹੋ ਜਾਂਦਾ। ਯਾਨੀ ਕਿ ਦੋਵਾਂ ਹਾਲਤਾਂ ਵਿੱਚ ਭਗਤ ਜੀ ਨੇ ਮਨੁੱਖ ਦੇ ਅਮਲ, ਕਰਮ ਤੇ ਜੀਵਨ ਵਿਹਾਰ ਨੂੰ ਉੱਚਾ ਆਖਿਆ। ਜੇ ਮਨੁੱਖ ਦਾ ਕਰਮ ਨੀਵਾਂ ਹੈ ਤੇ ਉਹ ਆਦਰ ਦੇ ਯੋਗ ਨਹੀਂ ਬਣਦਾ, ਪਰ ਜੇ ਮਨੁੱਖ ਦਾ ਕਰਮ ਉੱਚਾ ਹੈ, ਮਨੁੱਖ ਦੇ ਅੰਦਰ ਰੱਬੀ ਗੁਣ ਨੇ, ਤਾਂ ਉਹ ਆਦਰ ਦਾ ਪਾਤਰ ਬਣ ਜਾਂਦਾ ਹੈ। ਕਿਆ ਖੂਬਸੂਰਤ ਉਦਾਹਰਣਾਂ ਉਹਨਾਂ ਨੇ ਦਿੱਤੀਆਂ ਨੇ। ਕਹਿਣ ਲੱਗੇ ਤਰ ਤਾਰ ਪਵਿੱਤਰ ਕਰ ਮਾਨੀਐ ਰੇ, ਜੈਸੇ ਕਾਗਰਾ ਕਰਤ ਵਿਚਾਰਨ,
ਭਗਤ ਭਾਗਉਤ ਲਿਖੀਏ ਤੇ ਉਪਰੇ ਪੂਜੀਏ ਕਰ ਨਮਸਕਾਰ। ਸੁਰਸਰੀ ਸਲਲ ਕ੍ਰਿਤ ਬਾਰੁਣੀ ਰੇ, ਸੰਤ ਜਨ ਕਰਤ ਨਹੀਂ ਪਾਣਾ। ਕਹਿਣ ਲੱਗੇ ਜਿਹੜਾ ਗੰਗਾ ਦਾ ਜਲ ਹੈ ਉਹਦੀ ਸ਼ਰਾਬ ਬਣਾ ਲਈ ਜਾਏ ਤੇ ਪ੍ਰਵਾਨ ਨਹੀਂ। ਤਾੜੀ ਦੇ ਲਿਕੁਇਡ ਨਸ਼ੇ ਵਾਲੇ ਪਦਾਰਥ ਤੋਂ ਜੇ ਕਾਗਜ਼ ਬਣਾ ਲਿਆ ਜਾਏ ਤੇ ਉਹਦੇ ਤੇ ਚੰਗੇ ਵਚਨ ਲਿਖ ਦਿੱਤੇ ਜਾਣ ਤੇ ਉਹ ਕਾਗਜ਼ ਵੀ ਆਦਰ ਦੇ ਯੋਗ ਹੋ ਜਾਂਦਾ। ਮਨੁੱਖ ਦੇ ਸਰੀਰ ਰੂਪ ਭਾਂਡੇ ਉਹੋ ਜਿਹੇ ਨੇ, ਇੱਕੋ ਜਿਹੇ ਪੰਜਾਂ ਤੱਤਾਂ ਦੀ ਰਚਨਾ ਹੈ। ਸਭਨਾ ਵਿੱਚ ਪਰਮੇਸ਼ਰੀ ਜੋਤ ਵੀ ਹੈ, ਸਭਨਾ ਵਿੱਚ ਚੇਤਨਾ ਵੀ ਹੈ। ਇੱਕੇ ਹਵਾ ਵਿੱਚ ਸਾਰੇ ਜੀ ਰਹੇ ਨੇ, ਇੱਕੇ ਧਰਤੀ ਦਾ ਅੰਨ ਖਾ ਰਹੇ ਨੇ, ਪਾਣੀ ਪੀ ਰਹੇ ਨੇ, ਭੁੱਖ ਇੱਕੋ ਜੀ ਲੱਗਦੀ ਹੈ, ਸਭ ਕੁਝ ਇੱਕ ਸਾਰ ਹੈ। ਪਰ ਮਨੁੱਖ ਸਭ ਕੁਝ ਵਰਤਦਿਆਂ ਹੰਢਾਉਂਦਿਆਂ ਖਰਚਦਿਆਂ, ਇੱਕ ਮਨੁੱਖ ਐਸਾ ਹੈ ਜਿਹਦਾ ਅਮਲ ਚੰਗਾ ਹੈ ਤੇ ਦੂਜਾ ਮਨੁੱਖ ਉਹ ਹੈ ਜਿਹਦਾ ਅਮਲ ਨਹੀਂ ਹੈ। ਸਤਿਗੁਰੂ ਨੇ ਬਾਣੀ ਵਿੱਚ ਉਦਾਹਰਣ ਦਿੱਤੀ ਹੈ, ਕਹਿੰਦੇ ਸੰਸਾਰ ਇੱਕ ਦਰਖਤ ਹੈ ਤੇ ਜੀਵ ਪੰਛੀ ਨੇ। ਆਪਾਂ ਕਈ ਵਾਰ ਵੇਖਿਆ ਇੱਕ ਦਰਖਤ ਉੱਤੇ ਆ ਕੇ ਦੋ ਪੰਛੀ ਬੈਠੇ, ਦੋਵਾਂ ਦਾ ਰੰਗ ਇੱਕੋ ਜਿਹਾ ਸੀ, ਦੋਵਾਂ ਦੀ ਸ਼ਕਲੋ ਸੂਰਤ ਵੀ ਆਪਸ ਵਿੱਚ ਰਲਦੀ ਤੇ ਮਿਲਦੀ ਸੀ। ਉਹਨਾਂ ਵਿੱਚੋਂ ਇੱਕ ਕਾਂ ਹੈ ਤੇ ਦੂਜੀ ਕੋਇਲ ਹੈ। ਹੁਣ ਜਦੋਂ ਕਾਂ ਬੋਲਿਆ ਤੇ ਉਹਦੀ ਆਵਾਜ਼ ਬੜੀ ਖਰਵੀ, ਬੜੀ ਕਸੈਲੀ, ਕੰਨਾਂ ਨੂੰ ਬਿਲਕੁਲ ਚੰਗੀ ਨਹੀਂ ਸੀ ਲੱਗਦੀ ਤੇ ਮਨ ਨੂੰ ਬੇਚੈਨ ਕਰਦੀ ਸੀ। ਕੋਈ ਸੁਰੀਲਾਪਨ, ਕੋਈ ਮਿਠਾਸ ਨਹੀਂ ਸੀ ਉਹਦੇ ਕੂਕਣ ਵਿੱਚ, ਉਹਦੀ ਆਵਾਜ਼ ਦੇ ਵਿੱਚ। ਅਸੀਂ ਉਸਨੂੰ ਉਡਾ ਦਿੱਤਾ, ਸਾਨੂੰ ਲੱਗੇ ਸਾਡਾ ਸਿਰ ਖਾ ਰਿਹਾ। ਪਰ ਜਦੋਂ ਕੋਇਲ ਨੇ ਬੋਲਣਾ ਸ਼ੁਰੂ ਕੀਤਾ, ਜਿਹਦਾ ਰੰਗ ਵੀ ਕਾਂ ਵਰਗਾ ਸੀ, ਜਿਹਦੀ ਸ਼ਕਲ ਵੀ ਕਾਂ ਵਰਗੀ ਸੀ, ਤੇ ਸਾਡਾ ਮਨ ਬੜਾ ਖੁਸ਼ ਹੋਇਆ ਸੀ। ਕਿੰਨਾ ਸਮਾਂ ਬੜੇ ਆਰਾਮ ਨਾਲ ਉਸ ਕੋਇਲ ਦੀ ਮਿੱਠੀ ਆਵਾਜ਼ ਨੂੰ ਸੁਣਦੇ ਰਹੇ, ਕਿਉਂਕਿ ਉਹਦੀ ਆਵਾਜ਼ ਵਿੱਚ ਮਿਠਾਸ ਹੈ। ਉਹ ਕੰਨਾਂ ਨੂੰ ਚੰਗੀ ਲੱਗਦੀ ਹੈ, ਮਨ ਨੂੰ ਚੰਗੀ ਲੱਗਦੀ ਹੈ, ਬੇਚੈਨ ਨਹੀਂ ਕਰਦੀ, ਸਾਨੂੰ ਖਿਝ ਨਹੀਂ ਆਈ ਉਸ ਦੀ ਆਵਾਜ਼ ਉੱਤੇ। ਗੁਰੂ ਦੇਵ ਬਾਣੀ ਚ ਕਹਿੰਦੇ ਨੇ, ਬਿਰਖੈ ਹੇਠ ਸਭ ਜਨਤੇ ਇਕੱਠੇ, ਇੱਕ ਤੱਤੇ ਇੱਕ ਬੋਲਣ ਮਿੱਠੇ, ਅਸਤੀ ਉਦੋਤ ਭਇਆ ਉੱਠ ਚੱਲੇ, ਜਿਉ ਜਿਉ ਔਧ ਵਿਹਾਣ। ਦੋਵੇਂ ਪੰਛੀ ਬੈਠੇ ਨੇ ਕੁਝ ਸਮੇਂ ਲਈ ਉਸ ਰੁੱਖ ਦੇ ਉੱਤੇ, ਦੋਵਾਂ ਨੇ ਉੱਡ ਕੇ ਚਲੇ ਜਾਣਾ। ਪਰ ਇੱਕ ਦੇ ਬੋਲ ਤੱਤੇ ਨੇ, ਕਸੈਲੇ ਨੇ, ਇੱਕ ਦੇ ਬੋਲ ਮਿੱਠੇ ਨੇ, ਮਨ ਨੂੰ ਸਕੂਨ ਦੇਣ ਵਾਲੇ, ਕੰਨਾਂ ਚ ਮਿਸ਼ਰੀ ਘੋਲਣ ਵਾਲੇ। ਸਾਨੂੰ ਕਿਹੜਾ ਜਚਿਆ ਜਿਸ ਦੀ ਆਵਾਜ਼ ਵਿੱਚ ਮਿਠਾਸ ਸੀ। ਪਾਤਸ਼ਾਹ ਨੇ ਪ੍ਰਤੀਕ ਵਰਤ ਕੇ ਸਮਝਾਇਆ, ਅਸੀਂ ਸਾਰੇ ਹੀ ਪੈਦਾ ਹੋਏ ਇਨਸਾਨ, ਕੁਝ ਵਕਤ ਲਈ ਇਹ ਜੀਵਨ ਦਾ ਸਮਾਂ ਸਾਨੂੰ ਸਭਨਾਂ ਨੂੰ ਮਿਲਿਆ। ਹਰ ਇੱਕ ਦੇ ਜੀਵਨ ਨੇ ਸਮਾਪਤ ਹੋਣਾ, ਹਰ ਇੱਕ ਦਾ ਇਹ ਸਮਾਂ ਜੀਵਨ ਦਾ ਖਤਮ ਹੋਣਾ ਹੈ ਉੜਕ ਨੂੰ। ਪਰ ਮਨੁੱਖ ਆਪਣੇ ਕਰਮਾਂ ਕਰਕੇ ਕਸੈਲਾ ਕਰਕੇ ਜਾਣਿਆ ਜਾਂਦਾ ਹੈ, ਜਾਂ ਆਪਣੇ ਕਰਮਾਂ ਕਰਕੇ ਮਿਠਾਸ ਕਰਕੇ ਜਾਣਿਆ ਜਾਂਦਾ। ਸਾਡੀ ਅਸਲ ਵਿਰਾਸਤ ਜਿਹੜੀ ਅਸਾਂ ਦੁਨੀਆਂ ਚ ਛੱਡਣੀ ਹੈ, ਸਾਡੀ ਅਸਲ ਪਛਾਣ ਸਾਡਾ ਕਰਮ ਹੈ, ਸਾਡਾ ਅਮਲ ਹੈ। ਇਸੇ ਕਰਕੇ ਸਹਿਬ ਸੱਚੇ ਪਾਤਸ਼ਾਹ ਨੇ ਮੁਬਾਰਕ ਬਾਣੀ ਦੇ ਅੰਦਰ ਫਰਮਾਇਆ ਹੈ, ਜਿਨ ਵਡਿਆਈ ਤੇਰੇ ਨਾਮ ਕੀ। ਇਹ ਮੇਰੇ ਮਾਲਕ, ਜਿਨ੍ਹਾਂ ਨੂੰ ਤੇਰੇ ਨਾਮ ਦੀ ਗੌਰਵਤਾ ਵਡਿਆਈ ਮਿਲ ਜਾਂਦੀ ਹੈ, ਉਹ ਮਾਣ ਯੋਗ ਬਣ ਜਾਂਦੇ ਹਨ, ਉਹ ਆਦਰ ਦੇ ਸਤਿਕਾਰ ਦੇ ਪਾਤਰ ਬਣ ਜਾਂਦੇ ਹਨ। ਹੁਣ ਤੁਸੀਂ ਵੇਖੋ, ਸਤਿਗੁਰੂ ਪਾਤਸ਼ਾਹ ਦੀ ਬਾਣੀ ਵਿੱਚ ਬਿਆਨ ਕਰਦੇ ਨੇ ਕਿ ਮੈਂ ਧਨ ਕਰਕੇ ਜਿਹੜੀ ਵਡਿਆਈ ਹੈ, ਦੌਲਤ ਕਰਕੇ, ਬਰਾਦਰੀ ਕਰਕੇ, ਰੂਪ ਕਰਕੇ, ਇਹਨਾਂ ਸਭ ਚੀਜ਼ਾਂ ਕਰਕੇ ਜਿਹੜੀ ਵਡਿਆਈ ਹੈ, ਇਹ ਮਨੁੱਖ ਦੀ ਵਕਤੀ ਹੈ, ਉਹਨਾਂ ਚਿਰ ਜਿੰਨਾ ਚਿਰ ਇਹ ਚੀਜ਼ਾਂ ਕਾਇਮ ਰਹਿੰਦੀਆਂ ਹਨ। ਤੇ ਮਨੁੱਖ ਹੌਲੀ ਹੌਲੀ ਫਿਰ ਇਹਨਾਂ ਦੁਆਰਾ ਮਿਲਦੇ ਹੋਏ ਮਾਣ ਸਨਮਾਨ ਤੇ ਇਹਨਾਂ ਦੀ ਮਿਲਦੀ ਹੋਈ ਵਡਿਆਈ ਦੇ ਵਿੱਚ ਇੰਨਾ ਗਲਤਾਨ ਹੋ ਜਾਂਦਾ ਹੈ ਵੀ ਫਿਰ ਇਹ ਚੀਜ਼ਾਂ ਬੰਦੇ ਦੀ ਲੋੜ ਬਣ ਜਾਂਦੀਆਂ ਕਿ ਜੇ ਇਹ ਨਾ ਰਹੀਆਂ ਤੇ ਮੇਰਾ ਮਾਣ ਸਨਮਾਨ ਨਹੀਂ ਰਹੇਗਾ, ਕਿਉਂਕਿ ਮੇਰੇ ਕਰਮ ਕਰਕੇ ਮੇਰਾ ਮਾਣ ਥੋੜੀ ਹੈ, ਮੇਰੀ ਪਦਵੀ ਕਰਕੇ। ਐਸੇ ਮਨੁੱਖ ਜਿਨ੍ਹਾਂ ਨੂੰ ਬੋਲਣ ਦੀ ਤਮੀਜ਼ ਤੱਕ ਨਾ ਹੋਏ,
ਜਿਨ੍ਹਾਂ ਨੂੰ ਕਿਸੇ ਨਾਲ ਵਰਤਣ ਦਾ ਸਲੀਕਾ ਤੱਕ ਵੀ ਪਤਾ ਨਹੀਂ, ਉੱਚੀ ਪਦਵੀ ਤੇ ਬੈਠੇ ਹੋਏ ਨੇ। ਹਰ ਕੋਈ ਬੰਦਾ ਉਹਨਾਂ ਨੂੰ ਪਿੱਠ ਪਿੱਛੇ ਬੁਰਾ ਭਲਾ ਬੋਲਦਾ, ਹਰ ਕੋਈ ਕਹਿੰਦਾ ਇਹ ਬੰਦਾ ਚੰਗਾ ਨਹੀਂ, ਪਰ ਮਜਬੂਰੀ ਹੈ ਕਿਉਂਕਿ ਪਦਵੀ ਤੇ ਬੈਠਾ ਹੋਇਆ। ਜਿਸ ਦਿਨ ਉਹ ਪਦਵੀ ਤੋਂ ਉਤਰ ਜਾਂਦਾ ਹੈ, ਉਸਦੇ ਗੁਆਂਢੀ ਵੀ ਉਸਨੂੰ ਬੁਲਾ ਕੇ ਖੁਸ਼ ਨਹੀਂ ਹੁੰਦੇ, ਵੀ ਉਹਨੂੰ ਤਾਂ ਬੋਲਣ ਦੀ ਤਮੀਜ਼ ਨਹੀਂ। ਉਹੀ ਲੋਕ ਉਹਦੀ ਪਿੱਠ ਪਿੱਛੇ ਗੱਲਾਂ ਕਰ ਰਹੇ ਹੁੰਦੇ ਨੇ ਵੀ ਇਸ ਮੂਰਖ ਨੂੰ ਇਸ ਪਦਵੀ ਤੇ ਬਿਠਾਇਆ ਕਿਹਨੇ ਸੀ, ਖੌਰੇ ਕਿਵੇਂ ਇਸ ਪਦਵੀ ਤੇ ਬੈਠਾ ਰਿਹਾ। ਯੋਗ ਨਹੀਂ ਸੀ ਕਿਉਂਕਿ ਉਹਦਾ ਵਿਹਾਰ, ਉਹਦਾ ਕਰਮ ਬੜਾ ਨੀਵਾਂ ਸੀ, ਪਰ ਪਦਵੀ ਤੇ ਬੈਠਾ ਹੋਣ ਕਰਕੇ ਉਹਨੂੰ ਲੋਕ ਵਿਖਾਵੇ ਮਾਤਰ ਸਨਮਾਨ ਦਿੰਦੇ ਸਨ। ਹੁਣ ਐਸੇ ਮਨੁੱਖ ਨੂੰ ਵੀ ਪਤਾ ਹੁੰਦਾ ਵੀ ਸਨਮਾਨ ਮੇਰੀ ਪਦਵੀ ਕਰਕੇ ਹੈ, ਇਹ ਜਿਹੜੀ ਲੋਕ ਵਡਿਆਈ ਮੈਨੂੰ ਮਿਲ ਰਹੀ ਹੈ ਮੇਰੇ ਕਰਮ ਵਿਹਾਰ ਕਰਕੇ ਨਹੀਂ ਮਿਲ ਰਹੀ, ਮੇਰੀ ਆਪਣੀ ਕਮਾਈ ਕੋਈ ਨਹੀਂ, ਇਸ ਪਦਵੀ ਨੂੰ ਸਲਾਮ ਹੋ ਰਹੀ ਹੈ। ਤਾਂ ਐਸਾ ਮਨੁੱਖ ਫਿਰ ਝੂਠ, ਜਾਲਸਾਜੀਆਂ, ਬੇਈਮਾਨੀਆਂ, ਦਗੇਬਾਜ਼ੀਆਂ ਕਰ ਕਰਕੇ ਉਸ ਪਦਵੀ ਨਾਲ ਜੁੜਿਆ ਰਹਿਣਾ ਚਾਹੁੰਦਾ ਹੈ, ਕਿਉਂਕਿ ਉਹਨੂੰ ਪਤਾ ਹੈ ਜੇ ਪਦਵੀ ਗਈ ਤੇ ਮੇਰਾ ਮਾਣ ਸਨਮਾਨ ਵੀ ਨਾਲ ਗਿਆ, ਧਨ ਗਿਆ ਤੇ ਸਭ ਕੁਝ ਗਿਆ, ਤਾਕਤ ਗਈ ਤੇ ਸਭ ਕੁਝ ਗਿਆ। ਫਿਰ ਉਹਨਾਂ ਚਾਰ ਲੋਕਾਂ ਨੂੰ ਉਹ ਨਾਲ ਜੋੜੀ ਰੱਖਣਾ ਚਾਹੁੰਦਾ। ਫਿਰ ਇਹਦੇ ਵਿੱਚੋਂ ਨਿਕਲਦੀ ਹੈ ਲੋਕ ਲਾਜ, ਨੱਕ ਨਮੋਜ, ਐਸੀਆਂ ਵਡਿਆਈਆਂ ਨੂੰ ਹੀ ਗੁਰੂ ਪਾਤਸ਼ਾਹ ਨੇ ਬਾਣੀ ਦੇ ਵਿੱਚ ਫਰਮਾਇਆ ਹੈ। ਕਹਿਣ ਲੱਗੇ, ਦੁਨੀਆਂ ਕੀਆਂ ਵਡਿਆਈਆਂ ਅੱਗੀ ਸੇਤੀ ਜਾਲ, ਇੰਨੀ ਜਲੀ ਨਾਮ ਵਸਾਰਿਆ ਇੱਕ ਨਾ ਚੱਲੀਆ ਨਾਲ, ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਲ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ ਤਾਹਮ ਤਨ ਦਿਓ ਹੈ ਢਾਲ। ਮੈਂ ਤਾਂ ਐਸੀ ਵਡਿਆਈ ਚਾਹੁੰਦਾ ਪਰਮੇਸ਼ਰ ਦੇ ਗੁਣਾਂ ਦੀ, ਉੱਥੇ ਮੈਨੂੰ ਸੰਸਾਰ ਦੀ ਵਡਿਆਈ ਨਿੰਦਾ ਦਾ ਕੋਈ ਫਰਕ ਨਹੀਂ ਪੈਂਦਾ, ਮੈਂ ਆਪਣੇ ਜੀਵਨ ਤੋਂ ਸੰਤੁਸ਼ਟ ਤੇ ਖੁਸ਼ ਹਾਂ, ਮੇਰੇ ਪੱਲੇ ਨੇਕੀ ਸੱਚ ਤੇ ਧਰਮ ਹੋਵੇ। ਹੁਣ ਸਤਿਗੁਰੂ ਪਾਤਸ਼ਾਹ ਨੇ ਬਾਣੀ ਦੇ ਵਿੱਚ ਫਰਮਾਇਆ, ਹੇ ਮੇਰੇ ਮਾਲਕ ਮੈਂ ਤੇਰੇ ਰਾਹ ਤੇ ਚੱਲਾਂ, ਨੇਕ ਅਮਲ ਕਮਾਵਾਂ। ਇਸ ਹਾਲਤ ਵਿੱਚ ਚਾਰ ਲੋਕ ਮੈਨੂੰ ਬੁਰਾ ਵੀ ਕਹਿਣਗੇ ਤੇ ਤਾਂ ਵੀ ਕੋਈ ਗੱਲ ਨਹੀਂ, ਜੇ ਚਾਰ ਲੋਕ ਮੈਨੂੰ ਸਲਾਉਣਗੇ ਵੀ ਨਾ ਤੇ ਮੈਂ ਇਹਨੂੰ ਤੇਰੀ ਬਖਸ਼ਿਸ਼ ਜਾਣਾ, ਜੇ ਲੋਕ ਸਲਾਹੇ ਤਾਂ ਤੇਰੀ ਉਪਮਾ, ਜੇ ਨਿੰਦੇ ਤਾਂ ਛੋੜ ਨਾ ਜਾ ਸਾਹੇ। ਤੋ ਸਹਿਬ ਸੱਚੇ ਪਾਤਸ਼ਾਹ ਜੀ ਨੇ ਬਾਣੀ ਦੇ ਵਿੱਚ ਬਿਆਨ ਕੀਤਾ, ਉਹ ਵਡਿਆਈ ਜਿਹੜੀ ਕਿਸੇ ਦੇ ਸ਼ਬਦਾਂ ਦੀ ਮੁਥਾਜ ਨਾ ਹੋਵੇ, ਜਿਹੜੀ ਕਿਸੇ ਗਿਣਤੀ ਤੇ ਜਾਂ ਲੋਕਾਂ ਤੇ ਨਿਰਭਰ ਨਾ ਕਰਦੀ ਹੋਵੇ, ਐਸੇ ਉੱਚੇ ਆਚਰਣ ਦੀ ਕਮਾਈ, ਐਸੀ ਪ੍ਰਭਤਾ, ਐਸਾ ਮਾਣ ਜਿਸ ਨੂੰ ਗੁਰੂ ਸਾਹਿਬ ਨੇ ਪੰਚ ਪ੍ਰਧਾਨ ਕਰਕੇ ਬਾਣੀ ਦੇ ਵਿੱਚ ਲਿਖਿਆ, ਉਹਨਾਂ ਨੂੰ ਸ੍ਰੇਸ਼ਟ ਕਿਹਾ ਬਾਣੀ ਦੇ ਵਿੱਚ, ਉਹਨਾਂ ਦੇ ਕਰਮ ਅਮਲ ਉੱਚੇ ਸੁੱਚੇ ਪਰਉਪਕਾਰੀ ਸਚਿਆਰੇ ਜੀਵਨ ਖਾਰ। ਤੋ ਗਰੀਬ ਨਵਾਜ ਉਹਨੂੰ ਕਹਿੰਦੇ ਨੇ ਮਿਲੇ ਸੁਖ ਨਾਮ ਹਰ ਸ਼ੋਭਾ, ਉਸੇ ਨੂੰ ਗੁਰੂ ਅਰਜਨ ਸਾਹਿਬ ਕਹਿੰਦੇ ਉਹ ਧਨਵੰਤ, ਕੁਲਵੰਤ, ਪਤਵੰਤ, ਜੀਵਨ ਮੁਕਤ ਜਿਸ ਹਿਰਦੈ ਭਗਵੰਤ। ਪਾਤਸ਼ਾਹ ਨੇ ਬਾਣੀ ਵਿੱਚ ਇੱਕ ਬਚਨ ਕਿਹਾ ਹੈ, ਸਭ ਵਡਿਆਈਆਂ ਹਰ ਨਾਮ ਵਿੱਚ ਜੇ ਗੁਰਮੁਖ ਧਿਆਈਐ, ਜੇ ਵਸਤ ਮੰਗੀ ਹੈ ਸਾਈ ਪਾਈਐ, ਹਰ ਨਾਮ ਚਿੱਤ ਲਾਈਐ। ਪਾਤਸ਼ਾਹ ਜੀ ਕਹਿੰਦੇ ਨੇ ਸਾਰੀਆਂ ਅਦੁੱਤੀ ਆਤਮਕ ਵਡਿਆਈਆਂ ਪਰਮੇਸ਼ਰ ਦੇ ਗੁਣਾਂ ਤੇ ਨਾਮ ਦੇ ਚਿੰਤਨ ਵਿੱਚ ਹਨ। ਸੋ ਇਸ ਲਈ ਸਾਹਿਬ ਸੱਚੇ ਪਾਤਸ਼ਾਹ ਬਾਣੀ ਦੇ ਵਿੱਚ ਗੁਰੂ ਅੰਗਦ ਸਾਹਿਬ ਜੀ ਬਖਸ਼ਿਸ਼ ਕਰ ਰਹੇ ਨੇ, ਜਿਨ ਵਡਿਆਈ ਤੇਰੇ ਨਾਮ ਕੀ ਤੇ ਰੱਤੇ ਮਨ ਮਾਹੇ, ਜਿਨ੍ਹਾਂ ਨੂੰ ਤੇਰੇ ਨਾਮ ਦੀ ਗੌਰਵਤਾ ਮਿਲ ਜਾਏ, ਤੇਰੇ ਗੁਣਾਂ ਦੀ ਦਾਤ ਮਿਲ ਜਾਏ, ਉਹ ਅਸਲ ਵਡਿਆਈ ਦੇ ਮਾਲਕ ਬਣ ਜਾਂਦੇ ਨੇ, ਤੇਰੇ ਨਾਮ ਦੀ ਵਡਿਆਈ ਨਾਲ ਜੁੜ ਕੇ ਉਹ ਵੱਡੇ ਹੋ ਜਾਂਦੇ ਨੇ, ਤੇ ਰੱਤੇ ਮਨ ਮਾਹੇ। ਤੇ ਪਾਤਸ਼ਾਹ ਕਹਿੰਦੇ ਨੇ ਉਹ ਮਨੁੱਖ ਆਪਣੇ ਮਨ ਹੀ ਅੰਦਰੋਂ ਤੇਰੇ ਨਾਮ ਵਿੱਚ ਸਦਾ ਰੰਗੇ ਰਹਿੰਦੇ ਨੇ, ਤੇਰੇ ਗੁਣਾਂ ਦੇ ਪਿਆਰ ਵਿੱਚ ਜਿਉਂਦੇ ਨੇ, ਉਹ ਆਸੇ ਪਾਸੇ ਦੀ ਵਡਿਆਈ ਜਾਂ ਨਿੰਦਾ ਵੱਲੋਂ ਬੇਨਿਆਜ਼ ਤੇ ਬੇਪਰਵਾਹ ਹੋ ਜਾਂਦੇ ਨੇ, ਉਹਨਾਂ ਨੂੰ ਸਕੂਨ ਆਪਣੇ ਜੀਵਨ ਅੰਦਰੋਂ ਹੀ ਮਿਲ ਰਿਹਾ ਹੁੰਦਾ ਹੈ, ਉਹ ਤੇਰੇ ਨਾਮ ਵਿੱਚ ਆਪਣੇ ਮਨ ਹੀ ਮਨ ਪ੍ਰੇਮ ਕਰਦੇ ਨੇ, ਜੁੜੇ ਰਹਿੰਦੇ ਨੇ,
ਫਿਰ ਕਹਿੰਦੇ ਨੇ ਨਾਨਕ ਅੰਮ੍ਰਿਤ ਏਕ ਹੈ ਦੂਜਾ ਅੰਮ੍ਰਿਤ ਨਾਹੀ। ਉਹਨਾਂ ਵਾਸਤੇ ਹੀ ਕੋਈ ਅੰਮ੍ਰਿਤ ਹੁੰਦਾ ਹੈ, ਹੋਰ ਕੋਈ ਅੰਮ੍ਰਿਤ ਉਹਨਾਂ ਵਾਸਤੇ ਨਹੀਂ ਹੁੰਦਾ। ਲੋਕ ਭਾਵੇਂ ਉਹਨਾਂ ਨੂੰ ਲੱਖ ਕਥਾ ਕਹਾਣੀਆਂ ਸੁਣਾਈ ਜਾਣ ਵੀ ਦੇਵਤਿਆਂ ਦੈਤਾਂ ਨੇ ਸਮੁੰਦਰ ਅੜਕਿਆ ਤੇ ਉਸ ਵਿੱਚੋਂ ਅੰਮ੍ਰਿਤ ਕੱਢਿਆ, ਹੋਰ ਅੰਮ੍ਰਿਤ ਦੇ ਐਸੇ ਤਸਵਰ ਭਾਵੇਂ ਕੋਈ ਜਿੰਨੇ ਮਰਜ਼ੀ ਕਰਕੇ ਕਹੀ ਜਾਏ, ਪਰ ਉਹਨਾਂ ਗੁਰਮੁਖਾਂ ਵਾਸਤੇ ਇੱਕੋ ਹੀ ਅੰਮ੍ਰਿਤ ਹੈ। ਉਹ ਕੀ ਹੈ? ਨਾਮ ਅੰਮ੍ਰਿਤ। ਉਹ ਕਿੱਥੇ ਹੈ? ਨਾਨਕ ਅੰਮ੍ਰਿਤ ਮਨੇ ਮਾਹੇ ਪਾਈਐ ਗੁਰਪ੍ਰਸਾਦ। ਉਹ ਅੰਮ੍ਰਿਤ ਮਨ ਹੀ ਭੀਤਰ ਹੈ ਜਿੱਥੇ ਉਹ ਰਤੇ ਰਹਿੰਦੇ ਨੇ। ਅੰਤਰ ਖੂਹਟਾ ਅੰਮ੍ਰਿਤ ਭਰਿਆ, ਸ਼ਬਦੇ ਕਾਢ ਪੀਐ ਪਨਿਹਾਰੀ। ਜਿਸ ਨੂੰ ਗੁਰੂ ਅਰਜਨ ਸਾਹਿਬ ਜੀ ਨੇ ਬਾਣੀ ਦੇ ਵਿੱਚ ਫਰਮਾਇਆ, ਕਹਿਣ ਲੱਗੇ ਆਸ ਪਾਸ ਵਿਖਿਆ ਕਿ ਕੁੰਟਾ ਬੀਜ ਅੰਮ੍ਰਿਤ ਹੈ ਪਾਈ ਰੇ। ਵਿਖਿਆ ਕਿ ਕੁੰਟ ਕੀ ਨੇ? ਸਾਡੇ ਗਿਆਨ ਇੰਦਰੇ ਜਿਹੜੇ ਵਿਸ਼ੇ ਵਿਕਾਰਾਂ ਦੇ ਨਾਲ ਜੁੜੇ ਰਹਿੰਦੇ ਨੇ। ਮਨ ਭੀਤਰ ਅੰਮ੍ਰਿਤ ਹੈ ਜਿਸ ਦੀ ਮਨੁੱਖ ਸਾਰ ਨਹੀਂ ਜਾਣਦਾ। ਸਾਹਿਬ ਗੁਰੂ ਨਾਨਕ ਸਾਹਿਬ ਨੇ ਸ਼ਬਦ ਕਿਹਾ, ਕਹਿੰਦੇ ਨੇ ਕਮਲ ਫੁੱਲ ਚਿੱਕੜ ਦੇ ਵਿੱਚ ਉੱਗਦਾ ਹੈ। ਕਮਲ ਫੁੱਲ ਦੀਆਂ ਜੜ੍ਹਾਂ ਦੇ ਵਿੱਚ ਡੱਡੂ ਚਿੱਕੜ ਵਿੱਚੋਂ ਜਾਲਾ ਖਾ ਰਿਹਾ ਹੈ, ਪਰ ਉਸ ਕਮਲ ਫੁੱਲ ਦੇ ਉੱਤੇ ਆ ਕੇ ਭਵਰਾ ਦੂਰੋਂ ਆ ਕੇ ਉਹਦੇ ਉੱਤੇ ਬੈਠਦਾ ਹੈ, ਉਹਦਾ ਰਸ ਪੀਂਦਾ ਹੈ, ਗੁੰਜਾਰ ਪਾਉਂਦਾ ਹੈ, ਉਹਦੀ ਖੂਬਸੂਰਤੀ ਨੂੰ ਮਾਣ ਕੇ ਚਲਿਆ ਜਾਂਦਾ ਹੈ। ਡੱਡੂ ਕੋਲ ਹੈ ਉਹਨੂੰ ਸਾਰ ਕੋਈ ਨਹੀਂ। ਮਨੁੱਖ ਦੀ ਮਨੋਦਸ਼ਾ ਵੀ ਕੁਝ ਐਸੀ ਹੈ। ਮਨੁੱਖ ਦੇ ਅੰਦਰ ਪਰਮੇਸ਼ਰ ਨੇ ਚੰਗੇ ਗੁਣ ਬਖਸ਼ਿਸ਼ਾਂ ਦੀਆਂ ਸੰਭਾਵਨਾਵਾਂ ਰੱਖੀਆਂ ਨੇ, ਪਰ ਸਾਡੇ ਗਿਆਨ ਇੰਦਰੇ ਜਾਲਾ ਖਾਣ ਵਾਂਗ ਆਸੇ ਪਾਸੇ ਭਟਕ ਰਹੇ। ਸਾਨੂੰ ਸਾਰ ਨਹੀਂ, ਗੁਰੂ ਨੂੰ ਸਾਰ ਹੈ ਸਾਡੇ ਅੰਦਰ ਦੀ। ਗੁਰੂ ਸਾਨੂੰ ਚੇਤਾ ਕਰਾਉਂਦਾ ਤੇਰੇ ਅੰਦਰ ਅੰਮ੍ਰਿਤ ਹੈ, ਤੇਰੇ ਅੰਦਰ ਨਾਮ ਹੈ, ਤੇਰੇ ਅੰਦਰ ਪਰਮੇਸ਼ਰ ਦਾ ਵਾਸ ਹੈ। ਗੁਰੂ ਭਵਰਾ ਸਾਡੇ ਮਨ ਭੀਤਰ ਦੇ ਅੰਮ੍ਰਿਤ ਨੂੰ ਪਛਾਣਦਾ। ਗੁਰੂ ਸਾਡੇ ਅੰਦਰ ਦੀਆਂ ਸੰਭਾਵਨਾਵਾਂ ਪ੍ਰਤੀ ਸੁਚੇਤ ਹੈ, ਪਰ ਸਾਨੂੰ ਗਿਆਨ ਨਹੀਂ। ਅਸੀਂ ਭੁੱਲੇ ਹੋਏ, ਭਟਕੇ ਹੋਏ, ਇਹਨਾਂ ਗਿਆਨ ਇੰਦਰੀਆਂ ਦੇ ਰਾਹੀਂ ਵਿਕਾਰਾਂ ਦਾ ਚਿੱਕੜ ਖਾ ਰਹੇ ਹਾਂ। ਸਾਹਿਬ ਸਤਿਗੁਰੂ ਨੇ ਫਰਮਾਇਆ, ਦਾਦਰ ਤੂੰ ਕਬਹਿ ਨਾ ਜਾਨ ਸਰੇ, ਭਕਸ ਸਿਬਾਲ ਬਸਸ ਨਿਰਮਲ ਜਲ ਅੰਮ੍ਰਿਤ ਨਾ ਲਗ ਸਰੇ। ਸਾਹਿਬ ਸਤਿਗੁਰੂ ਪਾਤਸ਼ਾਹ ਆਖਦੇ ਨੇ ਨਾਨਕ ਅੰਮ੍ਰਿਤ ਮਨੈ ਮਾਹੇ, ਜਿਸ ਨੂੰ ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਸ਼ਬਦ ਵਿੱਚ ਕਿਹਾ, ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਓ, ਬਾਹਰ ਢੂੰਡਤ ਬਹੁਤ ਦੁੱਖ ਪਾਵੇ, ਘਰ ਅੰਮ੍ਰਿਤ ਘਟ ਮਾਹੀ ਜੀ। ਪਰ ਸਤਿਗੁਰੂ ਨੇ ਜੁਗਤ ਦੱਸਦਿਆਂ ਕਿਹਾ, ਪਾਈਐ ਗੁਰਪ੍ਰਸਾਦ, ਸੋ ਅੰਮ੍ਰਿਤ ਗੁਰ ਪਾਹੀ ਜੀ। ਉਹ ਲਿਖਿਆ ਗੁਰੂ ਨਾਨਕ ਸਾਹਿਬ ਨੇ ਤੇ ਗੁਰੂ ਅੰਗਦ ਸਾਹਿਬ ਜੀ ਨੇ ਲਿਖਿਆ, ਪਾਈਐ ਗੁਰਪ੍ਰਸਾਦ। ਖਿਆਲਾਂ ਦੀ ਕਿੰਨੀ ਡੂੰਘੀ ਸਾਂਝ, ਜਿਸ ਨੂੰ ਪਾਤਸ਼ਾਹ ਫਿਰ ਫਰਮਾਉਂਦੇ ਨੇ ਸ਼ਬਦੇ ਕਾਢ ਪੀਐ ਪਨਿਹਾਰੀ। ਅੰਦਰ ਦੇ ਖੂਹ ਦੇ ਵਿੱਚੋਂ, ਖੂਟੇ ਦੇ ਵਿੱਚੋਂ ਅੰਮ੍ਰਿਤ ਸ਼ਬਦ ਦੀ ਲੱਜ ਨਾਲ ਬਾਹਰ ਕੱਢ ਕੇ ਪੀ ਲਓ ਭਾਈ। ਸ਼ਬਦ ਸਾਧਨ ਹੈ, ਸ਼ਬਦ ਦੇ ਤਰੀਕੇ ਨਾਲ ਅੰਦਰੋਂ ਅੰਦਰ ਦੀ ਅਸਤਿਤਵ ਨੂੰ, ਸੱਚਾਈ ਨੂੰ, ਆਪਣੇ ਵਜੂਦ ਵਿੱਚ ਵਰਸਦੀਆਂ ਵਸੀਆਂ ਹੋਈਆਂ ਪਰਮੇਸ਼ਰ ਦੀਆਂ ਬਖਸ਼ਿਸ਼ਾਂ ਨੂੰ ਤੁਸੀਂ ਮਾਣ ਸਕਦੇ ਹੋ। ਪਰ ਗੁਰੂ ਦੇਵ ਜੀ ਕਹਿੰਦੇ ਨੇ ਤਿੰਨੀ ਪੀਤਾ ਰੰਗ ਸਿਉ, ਰੰਗ ਦਾ ਅਰਥ ਹੈ ਪ੍ਰੇਮ ਨਾਲ। ਭਾਈ ਉਹਨਾਂ ਨੇ ਆਪਣੇ ਅੰਦਰ ਦੇ ਨਾਮ ਗੁਣ ਰੱਬੀ ਬਖਸ਼ਿਸ਼ਾਂ ਦੇ ਅੰਮ੍ਰਿਤ ਨੂੰ ਪ੍ਰੇਮ ਨਾਲ ਪੀਤਾ, ਜਾਨੀ ਕਿ ਰੱਬੀ ਸੰਭਾਵਨਾਵਾਂ ਜਿਹੜੀਆਂ ਉਹਨਾਂ ਦੇ ਅੰਦਰ ਨੇ ਉਹਨਾਂ ਨੂੰ ਪਛਾਣਿਆ। ਜਿਨ ਕੋ ਲਿਖਿਆ ਆਦਿ, ਜਿਨ੍ਹਾਂ ਨੇ ਲਿਖੇ ਹੋਏ ਹੁਕਮ ਦੀ ਸੰਭਾਵਨਾ ਨੂੰ, ਹੁਕਮ ਦੇ ਸਵਰਤਾਰੇ ਨੂੰ ਗੁਰਪ੍ਰਸਾਦ ਰਾਹੀਂ ਗੁਰੂ ਕਿਰਪਾ ਦੇ ਨਾਲ ਸਮਝ ਲਿਆ, ਉਹ ਹੁਕਮ ਜੋ ਆਦਿ ਤੋਂ ਹੈ, ਜੋ ਆਰੰਭ ਤੋਂ ਹੈ। ਸਾਹਿਬ ਕਿਰਪਾ ਕਰਨ, ਸਾਨੂੰ ਵੀ ਗੁਰੂ ਪਾਤਸ਼ਾਹ ਦੇ ਇਹਨਾਂ ਹੁਕਮਾਂ ਨੂੰ, ਇਹਨਾਂ ਬਚਨਾਂ ਨੂੰ, ਇਹਨਾਂ ਉਪਦੇਸ਼ਾਂ ਨੂੰ ਮੰਨਦਿਆਂ ਕਮਾਉਂਦਿਆਂ ਹੋਇਆਂ ਸਾਡੇ ਆਪਣੇ ਅੰਤਰ ਆਤਮੇ ਦੇ ਵਿੱਚੋਂ ਮਾਲਕ ਵਾਹਿਗੁਰੂ ਦੀਆਂ ਉਹਨਾਂ ਬਖਸ਼ਿਸ਼ਾਂ ਦਾ ਅਹਿਸਾਸ ਹੋਵੇ, ਤਾਂ ਕਿ ਅਸੀਂ ਵੀ ਜੀਵਨ ਦਾ ਆਨੰਦ ਮਾਣ ਸਕੀਏ। ਗੁਰੂ ਦੇਵ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਆਪ ਸਭਨਾਂ ਦਾ ਧੰਨਵਾਦ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਓ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।